दादू आ बोर्ड ते अपनी पंजाबी जमा थले का तो लिखी हुई है। ओए पुत ए अंग्रेजा दा मुल्क है, इत्थे रखण दे इन्हां नूं अपनी अंग्रेजी उत्ते। फिकर ना कर, तू मेरे नाल पंजाब जाएगा ना, आपां ने जांदे सार इन्हां दी अंग्रेजी ढा लेनी है, अंग्रेजी थले ते पंजाबी उत्ते। वाह भाई वाह, शाबाश दादू। ऐसी गल ते ना एक बर्गर खवा दो। ए कोई खान लई चीज है, बर्गर बहुत गंदी चीज होंदी है। तू ना घर जाके अपनी मां दे हाथ दियां पक्कियां खाई। मां दे हत्थां दियां पक्कियां रोटियां खाण नूं बड़ा ही दिल करदा। किसे दी एंट्री कोड़े ते होंदी है, किसे दी जीप ते होंदी है, किसे दी बंबू गाड़ ते होंदी है। सालां ने मेरी बेलने दी करती मर्जी है। ओए होए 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 सखला विक्रम सिंह सारी उम्र यही कम आना। विक्रम विक्रम ए किया? हां की किदियां दी रानी, रोटी वाले डब्बे च सर्फ पाई हुई है, बाथरूम च कुर्सी डाई हुई है, कल फ्रिज जराबा रखियां हुई सी, ते हुन कपड़े धोने वाली मशीन च दारू दी बोतल की कर गया। उठ पी सी मैं हुई लपी गया। रोटी बन गई दियो जल्दी। चक फुलका ए रोटी गोल का तो नहीं ते खानी है के रोड़नी है। खाला खा आए कते कर दी है। थोड़ी मुझता वाल दाल च ताड़िया मारदा फिरदा है ता कर दी है, कोई कम नहीं चज नाल हुंदा। हुण यार मैं कड़ा लांग रही हां, मैं तो ड्राइवर ही करता सी। वो भी चज नाल नहीं हुई, दारू पी के ठोकता ट्रक। रोटी पैक करो मैं जाना कम ते। ओह माय गॉड, कर दी किश्त, कार दी किश्त, लवी दी स्कूल फीस, सारे खर्चे सिर ते आए पेने ते मेरे अकाउंट च एक डॉलर भी है नहीं। टेंशन का तो लेनी है, मेरे अलच भी है नहीं। या तो इतना टेंशन है क्योंकि दोनों दे अकाउंट है नहीं। है कमली घबरा जानी है, बापू जी कहदे वास्ते ने। बापू जी आउंदी होणगे तनखा ले। मम्मा क्यों, बहुत लंबी उम्र है। मैं आ गया। किद्दा लड़ बढ़िया लगे। ओ सरपंच इन द हाउस। हाय बापू, ले आ बापू पैसे, मार गया दुश्मना दे मुंह ते। चेक पड़ता ले। यकीन बहुत आ बापू तेरे ते, पूरे ही होंगे। 780 डॉलर? 780 780 लेने नहीं देने। जुर्माना फटाफट भर दियो, नहीं तो गोरे ने केस कर देना थोड़े ते। होना की हो गया? कद्दूकस हो गया। वाह, पहला ट्रक ठोके तुसी करे बैगे, हुन बापू जी बैगे। वेरी गुड। मामा किन्ना वधिया लगूगा ना, पापा रोटियां बनाए करनगे ते दादू तड़का लाया करनगे ते मैं गंडे चीरे करूंगा। तेनू न्यू कम ते जाया करूंगी। I love you. Keep it up. Aliza, where are you? भूख लगी है, नहीं खा जाने। We are already late. मैं जा रही हूँ। सोच ला। कल मिलते हैं, okay? I'm getting late. मम्मा सुनो ता। मम्मा अप्पा ना, अप्पा संडे डाउनटाउन चलांगे। हाँ, सैटरडे डिस्कस करेंगे, okay? मैं लेट हो रही हूँ। मम्मा, मम्मा लिसन। लिसन लिसन नहीं। Don't even ask. कर चुप जाओ, अभी बोला करो बत्तो। बापूजी, लवी इत्थे जम्मे उन्हें इत्थे ही रहना। इन्हू पंजाबी नहीं इंग्लिश बोलन दो। लवी, talk in English only. हाँ, या। Now your dinner time, okay. So let's go. Okay. She's coming. Good evening, Mrs. Jasveer. Hello. How are you? Fine.
It's dinner time. Thank you. There you go. Do you know where you are? हाँ जी, old age home. कल संडे सी तनु कौन कौन मिलन आया? जे मिलन आना हुंदा तो घरों कढ़ना कातों सी थी है. क्या हो जे पुत ने ना जिहड़े उहदे माँ बाप नूं ही घरों कढ़ दिंदे आ. पर इह वी पुत्तां दा ज़्यादा करदी आ. जे धीआं कोल रहना तां ओल्ड एज होम च आउण दी लोड़ ही ना पवे, है ना? जे धीआं सस सहुरे नूं अपने माँ बाप समझण लग पैण तां ओल्ड एज होम खुल्लण ही ना. मैनूं पुत ने नहीं नूं ने कढ़िया. Good night. Good night. Enjoy your food. Yeah. Chaliye. ਜਾ ਯਾਰ ਦੱਬੀਆਂ ਇਕੱਠਿਆਂ ਨੇ ਤੇ ਕੱਢੀ ਇਕੱਲਾ ਇਕੱਲਾ ਜਾਂਦਾ. ਮਾਮਾ ਸਵਾਦ ਆ ਗਿਆ. ਬਾਈ ਗੋਡ ਓਏ ਗੱਲ ਸੁਣ, ਮੈਂ ਤੇਰਾ ਮਾਮਾ ਕਿਵੇਂ ਹੋਇਆ? ਤੂੰ ਤਾਂ ਸੀਰੀਅਸ ਹੀ ਹੋ ਗਿਆ. ਗੱਲ ਪਤਾ ਕੀ ਹੈ, ਰਿਸ਼ਤਿਆਂ ਤੋਂ ਬਹੁਤ ਦੂਰ ਬੈਠੇ ਹਾਂ ਮਾਮਾ. ਤੈਨੂੰ ਮਾਮਾ ਕਹਿ ਕੇ ਜਿਹੜਾ ਮਨ ਖੁਸ਼ ਹੋ ਜਾਂਦਾ, ਹੋਰ ਕੀ ਹੈ. ਰਿਸ਼ਤਿਆਂ ਨੂੰ ਤਾਂ ਮੈਂ ਵੀ ਤਰਸਿਆ ਪਿਆ. ਸੱਚ ਜਾਣੀ ਜਦੋਂ ਤੂੰ ਮੈਨੂੰ ਮਾਮਾ ਕਹਿ ਕੇ ਬੁਲਾਉਣਾ ਨਾ, ਇੱਥੋਂ ਠਰ ਜਾਂਦੀ. ਸੱਚੀ ਪੰਜਾਬ ਜਾਣ ਤਰਸਿਆ ਪਿਆ. ਲੈ ਯਾਰ, ਇੱਕ ਤਾਂ ਮੈਨੂੰ ਸਾਰਾ ਪੰਜਾਬੀਆਂ ਦੀ ਆਹ ਗੱਲ ਹੀ ਨਹੀਂ ਸਮਝ ਆਈ ਹੁਣ ਤਾਈ. ਜਿਹੜੇ ਤਾਂ ਕੈਨੇਡੇ ਬੈਠੇ ਹੈ ਉਹ ਪੰਜਾਬ ਜਾਣ ਨੂੰ ਤਰਸੇ ਵੇ ਹੈ, ਜਿਹੜੇ ਤਾਂ ਇੰਡੀਆ ਬੈਠੇ ਹੈ ਉਹ ਕੈਨੇਡੇ ਆਉਣ ਨੂੰ ਮਰਦੇ ਹੈ. ਮੈਂ ਤਾਂ ਕਹਿੰਦਾ ਵੈਸੇ ਪੰਜਾਬੀਆਂ ਵਾਸਤੇ ਨਾ ਇੱਕ ਬਹੁਤ ਲੰਮੀ ਪੀਂਘ ਹੋਣੀ ਚਾਹੀਦੀ ਹੈ. ਝੂਠੇ ਮਾਟੇ ਵਾਲੀ, ਝੂਠੇ ਇੰਡੀਆ ਮਾਟੇ ਕੈਨੇਡਾ, ਝੂਠੇ ਇੰਡੀਆ ਮਾਟੇ ਕੈਨੇਡਾ, ਝੂਠੇ ਮਾਟੇ. ਮੈਂ ਤਾਂ ਪੀਂਘੀ ਦਾ ਰਸਨਾ ਉੜਾ ਲਈ. ਓਏ ਤੇਰੇ ਸਹੁਰਿਆ ਕਿਹੜੀ ਪ੍ਰਿੰਟ ਲੜਕੀ ਹੁਣ? ਹਾਂ ਲੜੇ ਨਾ ਆ ਅਲੀਜ਼ਾਬੇਥ ਰਾਣੀ ਜਾਣ ਵੇਲੇ 18 ਕਿਸ਼ਤਾਂ ਗਣਾ ਗਈ. ਅੱਗੇ ਭਰ ਦਿਓ. ਹੁਣ ਸਮਝ ਨਹੀਂ ਆਉਂਦੀ ਵੀ ਕਿਸ਼ਤ ਭਰਨ ਨੂੰ ਪੈਸੇ ਕਿੱਥੋਂ ਆਉਣਗੇ. ਕਿਸ਼ਤਾਂ ਭਰੀਆਂ ਜਾਣਗੀਆਂ, ਤੁਹਾਡੀਆਂ ਕਿਸ਼ਤਾਂ ਉਹ ਭਰੂ. ਉੱਪਰ ਵਾਲਾ ਨੋ, ਥੱਲੇ ਵਾਲਾ. ਉਹ ਮਾਮਾ ਆ ਕਾਰਪੇਟ ਤੋਂ ਥੱਲੇ ਵੀ ਕੁਛ ਹੁੰਦਾ, ਉਹ ਵੀ ਦੇਖ ਲਓ. ਕਾਰਪੇਟ ਤੋਂ ਥੱਲੇ ਹੈਗੀ ਬੇਸਮੈਂਟ. ਬੇਸਮੈਂਟ 'ਚ ਤੁਸੀਂ ਰੱਖਿਆ ਕਿਰਾਏਦਾਰ, ਉਹਨੇ ਸਾਲੇ ਨੇ 3 ਮਹੀਨੇ ਤੋਂ ਤੁਹਾਡਾ ਕਿਰਾਇਆ ਨਹੀਂ ਦਿੱਤਾ. ਉਹਦੀ ਜਾ ਕੇ ਸੰਗੀ ਫੜੋ, ਉਹ ਤਾਂ ਸਾਲਾ 2 ਕਿਸ਼ਤਾਂ ਬੈਂਸ ਮੈਨੂੰ ਤੁਹਾਡੀ ਹੈ. ਬਾਕੀ ਬਾਈ ਆਪੋ ਆਪਣੇ ਦਮ ਦੀ ਗੱਲ ਹੁੰਦੀ ਹੈ. ਹੁਣ ਜੇ ਮੈਂ ਤੁਹਾਡੀ ਥਾਂ 'ਤੇ ਹੋਵਾਂ, ਮੈਂ ਤਾਂ ਐਸਾ ਜਾ ਕੇ ਸੰਗੀ ਦੇ ਵਿੱਚ ਅੰਗੂਠਾ ਦਿਮਾਗ ਲੈ ਦੇ. ਉਹ ਤੁਹਾਨੂੰ ਮੇਰਾ ਪਤਾ ਹੀ ਨਹੀਂ ਹੈ ਜੇ ਮੈਂ ਤਾਂ ਇਹੋ ਜਿਹੇ ਬੰਦਿਆਂ ਤੋਂ ਕਿਰਾਇਆ ਲੈ ਜਾਣਾ ਜਿਹੜੇ ਸਾਲੇ ਬਾਅਦ 'ਚ ਸੋਚਦੇ ਹੈ. ਅਸੀਂ ਤਾਂ ਇਹਦੇ ਕਿਰਾਏਦਾਰੀ ਹੈ ਨਹੀਂ, ਸਾਤੋਂ ਘਰ ਨਹੀਂ ਲੈ ਗਿਆ. ਹੁਣ ਤੁਹਾਡੇ ਅੱਲੇ ਪੱਲੇ ਹੈ ਨਹੀਂ ਕੁਛ, ਤਾਂ ਭਾਈ ਅਸੀਂ ਕੀ ਕਰ ਸਕਦੇ ਹਾਂ? ਓਏ ਅੱਲੇ ਪੱਲੇ ਕਿਉਂ ਨਹੀਂ? ਅੱਜ ਵੈਰੀਆਂ ਦੇ ਸਿਰ ਤੇ ਨੱਚਣਾ. ਚੱਲ ਬਈ ਵਾਹਿਗੁਰੂ. ਆ ਗਈ ਓਏ, ਕੀ ਹੈ ਇਹ? ਉਹ ਮਾਮਾ ਵੈਰੀ ਦੇ ਸਿਰ ਤੇ ਨੱਚ ਰਹੇ ਹਾਂ. ਵੈਰੀ ਕੌਣ ਹੈ? ਕਿਰਾਏਦਾਰ. ਰਹਿੰਦਾ ਕਿੱਥੇ ਹੈ? ਬੇਸਮੈਂਟ 'ਚ. ਸਾਲਾ ਫੇਰ ਜੇ ਥੱਲੇ ਹੋ ਰਹਿੰਦਾ ਤਾਂ ਉਹਦੇ ਸਿਰ 'ਤੇ ਨੱਚਦੇ. ਹੋ ਜਾ ਵੀ ਸ਼ੁਰੂ. ਪੰਡ ਬਣਨਾ ਬੰਦ ਕਰੋ, ਜੋਧੇ ਬਣੋ. ਘੱਟੋ ਘੱਟ ਚੜੇਲ ਹੀ ਚਿੰਬੜੂ ਭਾਈ. ਆ ਜਿਹੜੀਆਂ ਵਿਆਹੀ ਫਿਰਦੇ ਇਹਨਾਂ ਨੂੰ ਖਤਰਨਾਕ ਤਾਂ ਨਹੀਂ? ਉਹ ਸ਼ੇਰਗਣ ਸ਼ੇਰ, ਚੱਲ ਪੁੱਤ ਚੱਲ. ਨਹੀਂ ਕੁਛ ਨਹੀਂ ਹੋਇਆ. ਡਰਾ ਨਾ ਯਾਰ, ਤੇਰਾ ਤਾਂ ਦਿਲ ਥੋੜ੍ਹਾ ਮੈਨੂੰ ਵੀ ਡਰਾਈ ਜਾਂਦਾ.
ਹੌਸਲਾ ਰੱਖੋ ਯਾਰ। ਮੈਂ ਰੱਖਿਆ ਹੋਇਆ ਤੂੰ ਰੱਖਣਾ ਬੀਬੀ। ਕੁਛ ਨਹੀਂ ਹੈਗਾ ਯਾਰ। ਕੀ ਹੁੰਦਾ ਬੀਬੀ? ਤੂੰ ਐ ਕਰੋ, ਤੁਸੀਂ ਸਾਹਮੋ, ਮੈਂ ਬੈਠਣ ਦਾ ਰਿਸਕ ਲੈਣਾ। ਇਹਨੇ ਸਾਲੇ ਨੇ ਮਾਹੌਲ ਕਿਆ ਬਣਾਇਆ ਹੋਇਆ ਇੱਥੇ ਯਾਰ, ਹੈਂ? ਮਾਮਾ ਮੈਂ ਸਹੀ ਕਹਿੰਦਾ ਸੀ। ਮਾਮਾ ਕਿਰਾਇਆ ਕਢਾਉਣਾ ਆ, ਸਵੇਰੇ ਸਾਡੇ ਚੋਂ ਲੋਕੀ ਭੂਤ ਨਾ ਕਢਾਉਂਦੇ ਫਿਰਨ ਕਿਤੇ। ਕੋਈ ਭੂਤ ਪਤ ਨਹੀਂ ਹੁੰਦੇ ਕਿਰਾਏਦਾਰ। ਛੋਟੇ ਵੀਰ ਹੈਲੋ, ਅਲਮਾਰੀ ਨਾਲ ਸਿਰ ਲਾ ਕੇ ਸੁੱਤਾ ਪਿਆ। ਜੋ ਵੀ ਹੈ ਮੇਰਾ ਬੈਡਰੂਮ ਹੈ, ਬੰਦੇ ਦੀ ਕਿ ਓਪਨ ਪ੍ਰਾਈਵੇਸੀ ਹੁੰਦੀ ਹੈ? ਤੁਸੀਂ ਇਹ ਦੱਸੋ ਵੀ ਅੱਧੀ ਰਾਤ ਨੂੰ ਮੇਰੇ ਘਰ ਕਿਵੇਂ ਆਉਣਾ ਹੋਇਆ? ਓਏ ਹੈਲੋ, ਤੇਰਾ ਘਰ ਕਰੋ, ਸਾਡਾ ਘਰ ਹੈ। ਓ ਅੱਛਾ, ਤੁਹਾਡਾ ਘਰ ਇਹ? ਲੈ ਮੈਨੂੰ ਕਦੇ ਫੀਲ ਹੀ ਨਹੀਂ ਹੋਇਆ, ਮੈਨੂੰ ਤਾਂ ਆਪਣਾ ਆਪਣਾ ਜਿਹਾ ਲੱਗਦਾ। ਆਈ ਲਵ ਦਿਸ ਹਾਊਸ। ਤਿੰਨ ਮਹੀਨੇ ਦਾ ਕਿਰਾਇਆ ਨਹੀਂ ਦਿੱਤਾ, ਆਪਣਾ ਆਪਣਾ ਤਾਂ ਲੱਗਣਾ ਹੀ ਹੈ ਤੈਨੂੰ। ਅੱਛਾ, ਕਿਰਾਇਆ ਲੈਣ ਆਏ ਹੋ, ਦੱਸੋ ਕਾਹਦਾ ਚਾਹੀਦਾ? ਜਹਾਜ਼ ਦਾ, ਟ੍ਰੇਨ ਦਾ, ਬੱਸ ਦਾ, ਟਰੱਕ ਦਾ, ਟੈਕਸੀ ਦਾ, ਜਾਂ ਫਿਰ ਸ਼ਿਪ ਦਾ? ਓਏ, ਘਰ ਦਾ ਕਿਰਾਇਆ ਚਾਹੀਦਾ। ਅੱਛਾ, ਘਰ ਦਾ ਕਿਰਾਇਆ ਚਾਹੀਦਾ। ਕੀ ਚਾਹੀਦਾ? ਕੈਸ਼ ਲਾਓਗੇ, ਚੈੱਕ ਲਾਓਗੇ, ਪਾਊਂਡ ਲਾਓਗੇ, ਜਾਂ ਫਿਰ ਯੂਰੋ ਲਾਓਗੇ, ਤੇ ਜਾਂ ਫਿਰ ਸ਼ਰਫੀਆਂ? ਉਤਰ ਮੈਂ ਗੋਲੀ ਮਾਰ ਦੂੰ, ਉਤਰ ਮੈਂ। ਸੱਚੀ? ਕਿਹੜੀ ਗੋਲੀ? ਡਿਸਪ੍ਰੇਨ ਦੀ, ਐਲਪ੍ਰੈਕਸ ਦੀ, ਜਾਂ ਫਿਰ ਲੋਕਲ ਐਡਵਿਲ ਦੀ, ਜਾਂ ਫਿਰ ਅੱਖੀਆਂ ਦੀ ਗੋਲੀ? ਸਰਦਾਰਾ, ਸਰਦਾਰ ਗੰਦੀਆਂ ਗੱਲਾਂ ਕਰਦਾ ਹੈ। ਮਾਮਾ ਖੁੰਡਾ ਹੱਜ ਬੜੇ ਮਾਰਦਾ ਨਹੀਂ ਇਹਦੇ ਸਿਰ 'ਚ, ਮੈਨੂੰ ਬੜਾ ਮੈਸੇਜ ਮਾਰਾ ਇਹਦੇ, ਮੈਨੂੰ ਬੜਾ। ਮਾਮਾ ਮਾਰੀ ਨਾ, ਮਾਰੀ ਨਾ, ਮੈਂ ਆਨਲਾਈਨ ਟ੍ਰਾਂਸਫਰ ਕਰਦਾ, ਇੱਕ ਮਿੰਟ। ਆ ਲੋ, ਲੱਗਾ ਕਿ ਨਹੀਂ ਇਹਦਾ ਪਿਓ? ਦੇਖ ਲੋ ਜੀ, ਤਿੰਨ ਬੰਦੇ ਆ ਕੇ ਮੈਨੂੰ ਕੁੱਟਦਿਆ, ਦੇਖ ਲੋ, ਮੈਨੂੰ ਕਹਿੰਦੇ ਹੁਣੇ ਕਿਰਾਇਆ ਦੇ ਨਹੀਂ। ਓਏ, ਮੇਰਾ ਨਹੀਂ ਖੁੰਡਾ ਹੈਗਾ ਇਹ, ਮੇਰਾ ਤਾਂ ਦੋਸਤ ਹੈ, ਭਰਾ ਹੈ ਮੇਰਾ, ਛੋਟਾ ਵੀਰ, ਆ ਮੇਰਾ ਬੱਚਾ, ਬੜਾ ਪਿਆਰਾ ਬੱਚਾ। ਹੋਰ ਘਰ ਸਭ ਠੀਕ ਹੈ? ਇੰਡੀਆ ਗੱਲ ਹੁੰਦੀ ਰਹਿੰਦੀ ਹੈ, ਬਣ ਗਈ। ਤੁਹਾਨੂੰ ਕੀ ਲੱਗਦਾ ਫੋਨ ਦੇ ਵਿੱਚ ਕੱਲੀ ਵੀਡੀਓ ਬਣਦੀ ਹੈ? ਨਾ, 9 1 ਰੁਪਏ ਇਕੱਠੇ ਕਰਕੇ ਸਾਨੂੰ ਇੱਕ ਪੂਲਿਆਂ ਦੀ ਪੱਕੀ ਝੋਪੜੀ ਪਾ ਕੇ ਦਿੱਤੀ ਹੈ। ਮੈਂ ਤਾਂ ਬਹੁਤ ਗਰੀਬ ਘਰਵਾ ਜੀ, 7 ਭੈਣਾਂ ਨੇ ਜੀ ਮੇਰੇ ਵਿਆਹਣ ਵਾਲੀ ਆ, ਮਾਂ ਤੇ ਮੇਰੇ ਪਿੱਤੇ ਚ ਫਸ ਰਹੀ ਹੈ, ਬਾਪੂ ਮੇਰਾ ਮੰਜੇ ਤੇ ਪਿਆ, ਤੇ ਭਰਾ ਮੇਰਾ ਭਾਜੀ ਪਿੰਡ ਪਿੰਡ ਜਾ ਕੇ ਫੁੱਲੀਆਂ ਵੇਚਦਾ, ਤੇ ਉਹ ਦਾਦੇ ਦੇ ਨੂੰ ਕੋੜ ਪਿਆ। ਦਾਦੀ ਇਹਦੀ ਹੈ ਜੇ ਨਾ ਮਰੀਏ ਨਾ, ਤੇ ਪਿੰਡ ਦਾ ਨਾਂ ਹੀ ਮਰੀਜ਼ਪੁਰ ਹੈ। ਆ ਦੇਖ ਲੋ ਭਾਜੀ, ਹਜੇ ਵੀ ਰਹਿੜਦੇ, ਤਿੰਨੇ ਜਾਣੇ ਮੇਰੇ ਕੋਲ ਆ ਕੇ ਕਹਿੰਦੇ ਸਾਡੇ ਨਾਲ ਬਹਿ ਕੇ ਦਾਰੂ ਪੀ। ਹੁਣ ਤੁਸੀਂ ਦੱਸੋ ਭਾਜੀ, ਮੇਰੇ ਹਾਲਾਤ ਦਾਰੂ ਪੀਣ ਵਾਲੇ ਹੈਗੇ? ਉਹ ਵੀਰ ਨੇ ਨਾ ਬਾਈ ਮੇਰੀ ਬਾਹ ਮਚੋੜ ਲਈ ਭਾਜੀ, ਤੇ ਇਹਨਾਂ ਦੋਨਾਂ ਮੇਰੇ ਆਏ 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 ਆਏ, ਉਹ ਛੱਡ ਦੋ, ਉਹ ਛੱਡ ਦੋ, ਆਈ ਬੇਬੇ ਆਏ ਕੁੱਟੇ ਵੀਰ ਜੀ, ਮੈਨੂੰ ਇਹਨਾਂ ਨੇ ਆਏ ਕੁੱਟਿਆ ਬਾਈ ਜੀ, ਮੈਨੂੰ ਇਹਨਾਂ ਨੇ ਬਾਈ ਤਾਲੀ ਤਾਂ ਮਾਰ ਦੋ ਯਾਰ। ਕੀ ਬਾਤ ਹੈ ਯਾਰ, ਥੈਂਕ ਯੂ ਵੀਰ। ਆ ਬਾਪੂ ਜੀ ਨੇ ਨਾ, ਆ ਬਾਪੂ ਜੀ ਨੇ ਮੇਰੇ ਢਿੱਡ 'ਚ ਲੱਤਾਂ ਮਾਰੀਆਂ ਬਾਈ, ਇਹਨਾਂ ਤਾਂ ਪਹਿਲੀ ਬਾਈ ਹਰਨੀਆਂ ਦਾ ਆਪਰੇਸ਼ਨ ਹੋਇਆ ਹੈ, ਜੇ ਨਹੀਂ ਯਕੀਨ ਆਉਂਦਾ ਪੁੱਛ ਲਓ, ਕੁੱਟੇ ਨਾ ਵੀਰੇ ਤੁਸੀਂ ਮੈਨੂੰ। ਆ ਦੇਖੋ, ਆਏ ਨੀ ਬੇਬੇ, ਤੇਰਾ ਪੁੱਤ ਕੱਲਾ ਕੈਨੇਡਾ 'ਚ ਕਰ ਗਿਆ ਨੀ। ਹਾਏ ਹਾਏ, ਜੇ ਮੇਰਾ ਭਰਾ ਹੁੰਦਾ ਨਾ, ਕੱਲੇ ਕੱਲੇ ਨੂੰ ਭਜਾ ਕੇ ਕੁੱਟਣਾ ਸੀ। ਕੋਈ ਗੱਲ ਨੀ ਛੋਟੇ ਵੀ, ਤੂੰ ਮੈਨੂੰ ਆਪਣਾ ਭਰਾ ਹੀ ਸਮਝ। ਬਸ ਫਿਰ ਦੇਖਦੇ ਕਿਉਂ ਭਾਜੀ, ਢਾਲੋ ਨਾ ਬੱਕਰੇ ਵਾਂਗੂ ਸਾਰਿਆਂ ਨੂੰ। ਓ ਮਾਮਾ, ਇਹੋ ਜਿਹੇ ਮੂੰਹ ਵਾਲਾ ਘਰੇ ਕੋਈ ਡੰਗਰ ਨਹੀਂ ਰੱਖਦਾ, ਤੂੰ ਕਿਰਾਏਦਾਰ ਰੱਖਿਆ। ਦੇਖ ਲਓ ਭਾਜੀ, ਤੈਨੂੰ ਡੰਗਰ ਕਹਿ ਰਿਹਾ ਜੀ ਇਹ। ਓਏ, ਮੈਂ ਚਪੇੜ ਮਾਰੀ ਤੇਰੇ ਮੂੰਹ ਤੇ, ਉਹਨਾਂ ਨੂੰ ਕਦੋਂ ਕਿਹਾ ਤੈਨੂੰ ਕਹਿ ਰਹੇ ਡੰਗਰ? ਮੈਂ ਫਿਰ ਵੀਰ ਨੇ ਕਿਹਾ ਕਿ ਮੈਂ ਤੇਰਾ ਭਰਾ, ਹੁਣ ਅਸੀਂ ਇੱਕ ਫੈਮਿਲੀ 'ਚ, ਅਜੇ ਮੈਂ ਡੰਗਰ ਹੋਇਆ, ਇਹ ਵੀ ਤਾਂ ਡੰਗਰੀ ਹੋਏ ਨਾ। ਐਕਟਿੰਗ ਸਾਲਾ ਕਿਹੋ ਜੀ ਕਰਦਾ ਮਦਾਰੀ। ਆਹ ਦੇਖ ਲਓ ਭਾਜੀ, ਅਜੇ ਵੀ ਇਹਨਾਂ ਦੇ ਕੰਨ ਭਰੀ ਜਾਂਦਾ, ਇਹ ਬੰਦਾ ਬਹੁਤ ਖਰਾਬ ਹੈ ਭਾਜੀ, ਇਹਨੂੰ ਸਖਤ ਤੋਂ ਸਖਤ ਸਜ਼ਾ ਦਿਓ। ਬਸ ਭਾਜੀ, ਇਹਨੂੰ 3-4 ਵਾਰੀ ਫਾਂਸੀ ਦੇ ਦਿਓ ਭਾਜੀ, ਬਸ। ਫਿਕਰ ਨਾ ਕਰ, ਅਸੀਂ ਤੇਰੇ ਨਾਲ ਹਾਂ। ਥੈਂਕ ਯੂ ਵੀਰੇ। ਗੱਲ ਸੁਣ ਲਓ, ਇਹ ਕੰਨ ਖੋਲ ਕੇ, ਤੁਸੀਂ ਇਹਦੇ ਮੱਥੇ ਨਹੀਂ ਲੱਗਣਾ, ਇਹ ਸਾਡਾ ਕਿਰਾਏਦਾਰ ਹੈ, ਅਸੀਂ ਆਪਦੇ ਘਰੇ ਬੁਰਕੇ ਪਾ ਕੇ ਫਿਰੀ ਜਾਈਏ। ਆਈ ਮੀਨ 10-10 ਫੁੱਟ ਦੂਰ ਰਹਿਣਾ। ਭਾਜੀ ਉਹ ਦੇਖੋ ਜੀ, ਇਹਨਾਂ ਨੇ ਹੋਰ ਬਦਮਾਸ਼ ਬੁਲਾ ਲਏ ਜੀ। ਮਨ ਬਹੁਤ ਉਦਾਸ ਆ ਬਾਪੂ, ਮੈਂ ਤਾਂ ਕਦੇ ਥਾਣੇਦਾਰ ਨੂੰ ਪਿੰਡ 'ਚ ਨਹੀਂ ਸੀ ਵੜਨ ਦਿੱਤਾ, ਇੱਥੇ ਸਾਰੀ ਪੁਲਿਸ ਦਗੜ ਦਗੜ ਕਰਦੀ ਅੰਦਰ ਆਵੜੀ।
ਛੱਡ ਬਾਪੂ, ਪੁਰਜੀ ਦੱਸ ਕਿੰਨੇ ਆਂਡੇ ਦੀ ਖਾਣੀ। ਪੁਰਜੀ ਕਿੱਥੇ ਲੰਘਦੀ ਆ ਹੁਣ। ਐ ਕਰ, ਮੀਟ ਹੀ ਧਰ ਲਾ। ਨਹੀਂ ਨਹੀਂ, मीट का तो बारबेक्यू कर लो, पार्टी कर लो। हाँ। गुआंढियां नूं वी तां पता चले कि जिंदपुरे वालियां दे घरे अज पुलिस आई सी। डैडी, जिंदपुरे वाले कौन ने? आपां ही हां। कले जिंदपुरे बारे का तो पूरे पंजाब बारे दसो, पता लवी। हां, उत्थे ना कदे वी कोई वी रात नूं शराब पी के ललकारे मार सकदा है, ते जे कोई किसी नूं कुट्टे मारे ते उहनूं पुलिस फड़ के लै जावे तां सिफारिश लवा के उहनूं छड़ा सकदे आ। इह है पंजाब। सच्ची मम्मा? हां दादू, ओरे आओ। ਸਾਡੀ ਕਲਾਸ 'ਚ ਨਾ ਇੱਕ ਮੁੰਡਾ ਹੈ ਗੋਰਿਆਂ ਦਾ, ਮੈਨੂੰ ਤੰਗ ਬਹੁਤ ਕਰਦਾ ਹੈ। ਉਹਨੂੰ ਨਾ ਕਿਸ ਦਿਨ ਪੰਜਾਬ ਲਿਜਾ ਕੇ ਮੋਦਾ ਪਾ ਕੇ ਤਿੰਨੇ ਜਾਣੇ ਬੜਾਂਗਾ ਲਾਵਾਂਗੇ। ਜੇ ਮੈਨੂੰ ਪੁਲਿਸ ਚੱਕ ਕੇ ਲੈ ਗਈ, ਇੰਨੀ ਕੁ ਤਾਂ ਚੱਲਦੀ ਹੈ ਤੁਹਾਡੀ, ਛਡਾ ਲਓਗੇ ਜੱਟ ਨੂੰ? ਆਰਾਮ ਨਾਲ। ਠੀਕ, ਖਬਰਦਾਰ, ਜੇ ਅੱਜ ਤੋਂ ਬਾਅਦ ਇਸ ਘਰ 'ਚ ਜੱਟ ਬਣਾ ਖਿਲਾਰਿਆ ਤਾਂ ਤੇ ਤੂੰ ਤੂੰ ਜਾ ਕੇ ਆ ਕੁੜਤਾ ਚਾਦਰਾ ਚੇਂਜ ਕਰ, ਖੋਲ ਇਹਨਾਂ ਨੂੰ। ਮੰਮੀ, ਖੋਲ ਨਹੀਂ ਸਕਦਾ। ਕਿਉਂ? ਕੱਚਾ ਨਹੀਂ ਪਾਇਆ ਹੋਇਆ। ਕੱਚਾ? ਓ ਮਾਈ ਗੋਡ, ਹੋਰ ਕੁਝ ਰਹਿ ਗਿਆ ਉਹ ਵੀ ਸਿਖਾ ਦੋ ਇਹਨੂੰ। ਇੰਨੀ ਗੁੜੀ ਪੰਜਾਬੀ ਤਾਂ ਪੁੱਛੋ ਮੰਡੀ ਵਾਲੇ ਨਹੀਂ ਬੋਲਦੇ, ਜਿੰਨਾ ਇਹ ਕੈਨੇਡਾ ਦਾ ਬੋਨ ਬੋਲਦਾ ਹੈ। ਤੁਸੀਂ ਕੁੱਤੇ ਖਾਣੀ ਜ਼ਿਆਦਾ ਨਹੀਂ ਹੋ ਗਈ? ਚੱਲ ਦੋ ਵੱਧ ਲਾ ਲਾਂਗੇ। ਹਾਂ ਇਹ ਠੀਕ ਹੈ। ਓ ਬਾਬਾ, ਤੇਰੀ ਸੌਂ ਲੱਗੇ, ਤੂੰ ਖੜੀ ਖਲੋਤੀ ਭਸਮ ਹੋ ਜਵੇਂ ਜੀ, ਅੱਜ ਤੋਂ ਬਾਅਦ ਮੈਂ ਦਾਰੂ ਪੀਆਂ ਤੇ। ਤੁਹਾਡੇ ਵਰਗੇ ਸ਼ਰਾਬੀ ਨਾ ਆ ਸ਼ਰਾਬ ਨਾ ਭੁਜੀਏ ਤੇ ਘਰ ਵਾਲੀ ਦੀ ਝੂਠੀ ਸੌ ਖਾ ਲੈਗੇ, ਮਿੰਟ ਨਹੀਂ ਲਾਉਂਦੇ। ਖਬਰਦਾਰ, ਜੇ ਅੱਜ ਤੋਂ ਬਾਅਦ ਸ਼ਰਾਬ ਪੀਤੀ ਹੈ ਤਾਂ ਐਵੇਂ ਗੁੱਸਾ ਕਰੀ ਜਾਨੀ ਹੈ। ਅੱਜ ਤੋਂ ਬਾਅਦ ਤੇ ਵੈਸੇ ਨਹੀਂ ਪੀਤੀ ਜਾਣੀ। ਕਿਉਂ? ਪਾਪਾ ਜੀ ਆ ਰਹੇ ਹੈ। ਪਾਪਾ ਜੀ ਨੂੰ ਪੁੰਜੇ ਬਿਠਾ ਦੀ, ਬਹੁਤ ਮਿਹਰਬਾਨੀ ਤੇਰੀ। ਲੈ ਦੱਸ, ਮੈਂ ਫਿੱਕੇ ਚੌਲ ਕਿਉਂ ਖਵਾਉਂਗੀ? ਕਿਉਂਕਿ ਪਾਪਾ ਜੀ ਤੁਹਾਡੇ ਨੇ, ਮੇਰੇ ਆ ਰਹੇ ਨੇ। ਤੁਹਾਡਾ ਬੁੜਾ ਆ ਰਿਹਾ? ਵਾਹ, ਤੁਹਾਡੀ ਅੱਖ ਅੱਖ ਤੇ ਸਾਡੀ ਅੱਖ ਡੇਲਾ। ਤੁਹਾਡਾ ਬਾਪੂ ਪਾਪਾ ਜੀ ਤੇ ਸਾਡਾ ਬਾਪੂ ਬੁੜਾ। ਮੇਰੇ ਨਾਲ ਨਾ ਇਦਾਂ ਉੱਚੀ ਆਵਾਜ਼ ਗੱਲ ਕਰਨ ਦੀ ਲੋੜ ਨਹੀਂ। ਮੈਂ ਕਦੋਂ ਕੀਤੀ ਹੈ? ਇਦਾਂ ਵੀ ਕਰਨ ਦੀ ਲੋੜ ਨਹੀਂ, ਮੇਰੇ ਸੱਤ ਬੈਂਡ ਕਰਕੇ ਤੁਸੀਂ ਇੱਥੇ ਬੈਠੇ ਹੋ। ਹੈਲੋ ਹੈਲੋ ਹੈਲੋ, ਉਹ ਮੇਰੀ ਸੁਣ ਗੱਲ, ਆ ਤੇਰੇ ਬੈਂਡ ਨਹੀਂ ਪੀਪਣੀ ਵਜਾਈ ਪਈ ਆ ਮੇਰੀ, ਇਹ ਸੱਤ ਬੈਂਡ ਨਹੀਂ ਸੱਪ ਬੈਂਡ ਲੱਗਦੇ ਆ ਮੈਨੂੰ, ਜਿਹੜੇ ਰੋਜ਼ ਮੇਰੇ ਸੀਨੇ ਤੇ ਲੜਦੇ ਆ। ਕਿਸੇ ਦੇ ਵਿਆਹ ਤੇ ਜਾਵਾਂ ਨਾ, ਮੇਰਾ ਬੈਂਡ ਵਾਲੇ ਕੁੱਟਣ ਨੂੰ ਜੀ ਕਰਦਾ ਉੱਥੇ। ਮੈਂ ਤੈਨੂੰ ਦੱਸਦਾ ਬਸ, ਪਾਪਾ ਜੀ ਆ ਰਹੇ ਆ ਤਾਂ ਆ ਰਹੇ ਆ, ਆਉਣਗੇ। ਪਾਪਾ ਜੀ ਸ਼ੌਂਕ ਨੂੰ ਆ ਰਿਹਾ ਕਿਤੇ, ਛੋਟੇ ਭਰਾ ਦਾ ਵਿਆਹ ਤਾਂ ਆ ਰਹੇ ਆ, ਨਾਲੇ ਭਰਾ ਕਿਹੜਾ ਮੇਰੇ ਕੋਲ ਰਹਿੰਦਾ ਹੈ, ਭਾਜੀ ਦੇ ਹੁੰਦੇ ਆ ਪੀਜੀ ਚ ਰਹਿੰਦਾ ਵਿਚਾਰਾ, ਘਰੇ ਕਰੇਲੇ ਸੜ ਜਾਣ, ਉੱਲੀ ਲੱਗ ਜੇ ਮੇਰੇ ਭਰਾ ਨੂੰ ਕਦੇ ਕਰੇਲਾ ਨਹੀਂ ਦਿੱਤਾ ਤਾਂ। ਵੱਡੀ ਭਾਬੀ ਦੇ ਹੁੰਦੇ ਆ ਪਰੌਠਿਆਂ ਨੂੰ ਤਰਸ ਗਿਆ ਭਰਾ ਮੇਰਾ। ਮੇਰੇ ਨਾਲ ਨਾ ਖੇਖਣ ਚ ਕਰਨ ਦੀ ਲੋੜ ਨਹੀਂ, ਜਿਹਦੇ ਕਰਕੇ ਆ ਰਿਹਾ ਨਾ ਉੱਥੇ ਰਹਿਣ, ਜੇ ਇੱਥੇ ਆ ਗਏ ਨਾ ਤੁਹਾਡਾ ਤੇ ਉਹਨਾਂ ਦਾ ਦੋਨਾਂ ਦਾ ਸਮਾਨ ਚੱਕ ਕੇ ਬਾਹਰ ਮਾਰੂ। ਬਾਪੂ ਆ ਗਏ? ਨਹੀਂ, ਮਾਨਸਾ ਦੀ ਕੈਂਚੀ ਇੱਥੇ ਖੜਾ ਹੈ, 3 ਘੰਟੇ ਏਅਰਪੋਰਟ ਤੇ ਉਡੀਕਿਆ, ਤੈਨੂੰ ਲੈਣ ਕਿਉਂ ਨਹੀਂ ਆਇਆ? ਤੂੰ ਮੈਨੂੰ ਬਾਪੂ ਫੋਨ ਕਿਉਂ ਨਹੀਂ ਕੀਤਾ? ਕੀਤਾ ਸੀ, ਉਹ ਕਹਿੰਦੀ ਡੰਗਰ ਏਰੀਏ ਤੋਂ ਬਾਹਰ ਹੈ। ਉਹ ਡੰਗਰ ਏਰੀਏ ਤੋਂ ਨਹੀਂ, ਕਵਰੇਜ ਏਰੀਏ ਤੋਂ ਬਾਹਰ ਹੈ। ਹੁਣ ਡਿਊਟੀਆਂ ਨੂੰ ਘੇਰੀ ਖੜੇ ਮੈਨੂੰ, 40-50 ਲੈ ਕੇ ਜਾਨ ਛੱਡੇਗਾ ਕਿ ਚਾਹ ਪਾਣੀ ਵੀ ਪੁੱਛੇਗਾ? ਉਹ ਆ ਗਈ ਨੂੰ ਤੁਹਾਡੀ ਚੁੱਲ੍ਹੇ ਵਾਂਗੂ ਤਪੀ ਹੋਈ, ਉਹ ਪਿਆਉਂਦੀ ਆ ਤੁਹਾਨੂੰ ਗ੍ਰੀਨ ਟੀ। ਬੀਬਾ, ਤੈਨੂੰ ਸਤਿ ਸ੍ਰੀ ਅਕਾਲ ਬੁਲਾਣੀ ਨਹੀਂ ਸਿਖਾਈ ਕਿਸੇ ਨੇ? ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬੁਲਾਈ ਦੀ ਹੁੰਦੀ ਹੈ, ਗਿੱਟਿਆਂ ਚ ਨਹੀਂ ਮਾਰੀ ਦੀ ਹੁੰਦੀ। ਵਾਹ, ਕਿਆ ਸੰਸਕਾਰ ਦਿੱਤੇ ਹੈ। ਓਏ ਹੋਏ ਹੋਏ, ਹਾਂ ਮੇਰਾ ਬੇਟਾ, ਕਲੇਜੇ ਲੱਗ ਕੇ ਮੇਰਾ ਕਲੇਜਾ ਠਾਰ ਤੇ ਮੇਰਾ। ਖਬਰਦਾਰ, ਜੇ ਮੇਰੀ ਬੱਚੀ ਨੂੰ ਹੱਥ ਲਾਇਆ। ਕੀ ਕਰ ਰਹੀ ਹੈ ਤੂੰ? ਨਿਸ਼ਾ, ਛੱਡੋ ਇਹਨੂੰ। ਨਿਸ਼ਾ, ਮੈਂ ਕਿਹਾ ਨਾ ਮੇਰੀ ਬੱਚੀ ਨੂੰ ਹੱਥ ਲਾਉਣ ਦੀ ਲੋੜ ਨਹੀਂ। ਕੋਈ ਗੱਲ ਨਹੀਂ, ਮੈਂ ਸੌਂਹ ਖਾਂਦਾ, ਪਰ ਤੂੰ ਵੀ ਸੌਂਹ ਖਾਈ। ਮੈਂ ਤੇਰੀ ਬੱਚੀ ਨੂੰ ਹੱਥ ਨਹੀਂ ਲਾਵਾਂਗਾ, ਤੂੰ ਮੇਰੇ ਪੁੱਤ ਨੂੰ ਹੱਥ ਨਾ ਲਾਈ। ਤੁਹਾਡਾ ਪੁੱਤ ਵਿਆਹ ਤੋਂ ਪਹਿਲਾਂ ਸੀ, ਹੁਣ ਕੀ ਇਹ ਫੁੱਫੜ ਬਣ ਗਿਆ ਹੈ? ਮੈਂ ਕਹਿ ਦਿੱਤਾ ਹੈ ਮੈਂ ਤੇਰੀ ਬੱਚੀ ਨੂੰ ਹੱਥ ਨਹੀਂ ਲਾਵਾਂਗਾ,
पर मैं अपने पुत्र नूं तां हथ ला सकदा है। आ मेरा पुत्र, मेरे कलेजे ला के कलेजे च ठंड पा दे। ओ आ जा जीण जोखे, आ जा आ जा, आ मेरा सीना ठार। ए जलूस कढ़ाण वास्ते मैनूं कनेडा सद्या सी। तुसी मेरे घर वाले दे हाथ चक्या ना, हुण देखो तुसी। हैलो ऑफिसर, पुलिस भी आ गई। उत्थे बंदा मारे तो पुलिस नहीं आंदी, इत्थे चपेड़ मारे तो ही पुलिस आ गई। ओ बापू कह दे सॉरी यार। ओ बापा माफ कर दे, छोटे होंदे नु ते भांदा रिया मैनू, ओदो कित्थे सी तू? देखी जाओ तुसी भांदा की है। साची ओ हां वी दसो की रौला है, किने किदे कित्थे मारिया? ऑफिसर इन्हां ने मेरे हस्बैंड दे काम ते मारिया, अरेस्ट हिम। ना ना तिए झूठ ना बोल, कन्न ते नहीं मारिया, कन्न तो दो उंगल थल्ले मारिया सी। चल बाबा थाने। थानेदार साहब मैं चलता पैंदा है थाने, पर मैं शीशे वाले पासे बैठूंगा। देखो थानेदार साहब, मैं हाँ ड्राइवर जा बंदा, मैनू चमकीले दे गाने बड़े चंगे लगते हैं। थोड़े कोल है कोई चमकीले दी धार्मिक कैसेट? ओ तैनू थाने लेके चले आ, बरात नहीं, चल तुर। चलो फिर। एक मिनट, तुसी मैनू सवेरे 4 बजे तड़के तड़के घरे छड़ दो। तैनू थाने लेके चले आ, जगराते ते नहीं बई, तारा राणी की कथा सुनाई ते तैनू 4 बजे घरे छड़ के जाइए, चल तुर। सुन ले शर्मा, तेरे प्यो नूं पुलिस थाने लेके जा रही है, कुछ बोलता सही। हाथ जोड़े जी थोड़े अगे, बापू साडा बजुर्ग है, जरा ध्यान ना लेके जायो, बोलता। ओ चल तुर हुण, किड्डा बेशर्म है यार, तुरदा ही नहीं। ऑफिसर इहने आई नहीं जाना, इह बुढ़े नूं तां मैनूं ही कढ़ना पऊ इत्थों। दिशा तुहानूं शर्म आया है कि नहीं? बस बस थाने तां सब लै चलो थाने, मैनूं मेरा दम कुटता है। मैनू सजा मिलनी चाहिए क्योंकि मैं अजा बेशर्म पुत जमया। एक गलत दसो थानेदार साहब। बोल बाबा। थोड़े थाने च मैनू रोटी पानी तो मिलेगी? मिलेगी। सोन वास्ते मंजा बिस्तरा तो होगा ना? सब कुछ मिलेगा। मेरे पुत की तरह मेरे धक्के मार के तारी थाने चुकड़ना? नहीं बाबा, नहीं कड़ांगे। एक गल कहा जाए, थोड़े कानून तो बाहर ना हो। बोल बाबा। आज थोड़े थाने नु पुत के डूची करते हुए ओ भाई मारा ते तो अपना प्यो एक घंटे भी कर दे विच नहीं रखे गया। शाबाश तेरे काका, कागज के फुलों चो खुशबू नहीं मिलती होंगी। मैनू मामा कह के तू नकली रिश्ते बना फिर असली रिश्ते ठोकर मारी जाना। प्रौणिया की हो गया? जे तेन नहीं सामभ सकता, तेरा रिश्तेदार जो आ। सॉरी सर, ਤੁਸੀਂ ਇਹਨਾਂ ਨੂੰ ਲੈ ਕੇ ਨਹੀਂ ਜਾ ਸਕਦੇ, ਕੰਪਲੇਂਟ ਕੀਤੀ ਇਹਨਾਂ ਨੇ। ਤੈਨੂੰ ਸ਼ਰਮ ਆਇਆ ਹੈ ਕਿ ਨਹੀਂ? ਢੀਠ ਕਿੱਥੇ ਥਾਂ ਦਾ? ਨਿਸ਼ਾ ਕੰਪਲੇਂਟ ਵਾਪਸ ਲੈ। ਨਹੀਂ, ਮੈਂ ਕਿਹਾ ਨਾ ਕੰਪਲੇਂਟ ਵਾਪਸ ਲੈ। ਮੈਂ ਕਿਹਾ ਨਾ ਨਹੀਂ। ਨਹੀਂ ਤਾਂ ਫਿਰ ਬੰਦਾ ਇੱਕ ਨਹੀਂ, ਅੱਜ 2 ਅਰੈਸਟ ਹੋਣਗੇ। ਕੀ ਮਤਲਬ? ਆ ਮਤਲਬ ਆ ਫੜ ਲਓ ਜੀ। ਡੈਡੀ ਜੀ ਚਾਹ ਪੀਓਗੇ ਕਿ ਜੂਸ ਹੀ ਕੱਢਾ? ਤੂੰ ਮੈਂ ਜਲੂਸ ਕੱਢਣਾ ਬੰਦ ਕਰ ਦੇ, ਜੂਸ ਮੈਂ ਆਪੇ ਹੀ ਕੱਢ ਲਿਆ ਕਰਾਂਗਾ। वैसे गलती तो इन्हां बुढ़ियां दी भी है, ताड़ी कदे इक हथ नाल नहीं वजदी। नहीं निशा, अंकल सही ने, आप अपने पेरेंट्स नूं तां किन्नी इज्जत दिंदे आ, पर सा सहुरे नूं कुछ नहीं समझते। अच्छा, जे तैनूं इन्हां बुढ़ियां दा इन्ना ही प्यार हुंदा, फिर तूं आपदे सहुरे नूं पासपोर्ट क्यों नहीं दिंदी? क्योंकि मैं उन्हां नूं बुढ़ापे च रुलदे नहीं देखना चाहुंदी। सोच के वेख निशा, जे सारा परिवार एक दूजे तो दूर बैठा तड़पी जावे तो इहोजी कमाइयां दा की फायदा? कई बेचारे तो अपने माँ प्यो दे अंतम संस्कार तक ते नहीं पहुंचते। पर यार मेरे कहने कुछ नहीं निशा, एक गल तो क्लियर आ, अपने बुजुर्गों के गड्ढे चलाउण करके आप अज गड्डियां ते घूम रहे हो। कदी सोचा अपने घर वाले सारा दिन काम करते आ, ये भी नहीं पता कि बेचारे रात नूं रोटी खांदे आ या भुखे सौंदे आ।
ਨਾਲ ਸਰਦੋ ਚਿਕਨ ਇਹ ਵਿਚਾਰੇ ਸਾਰਾ ਦਿਨ ਟੈਕਸੀ ਚਲਾਉਂਦੇ ਨੇ ਤੇ ਰਾਤ ਨੂੰ ਸੈਫੀ ਨੂੰ ਠਾ ਠਾ ਕੇ ਦੁੱਧ ਪਿਆਉਂਦੇ ਨੇ ਮੰਮਾ ਪਾਪਾ ਕਿਧਰ ਪਾਪਾ ਕਿਧਰ ਲੈ ਵੇ ਰਿਸ਼ਤੇਦਾਰ ਮੇਰੇ ਮੁੰਡੇ ਦਾ ਆ ਗਿਆ ਵਿਆਹ ਤੇਰੇ ਸਾਰੇ ਟੱਬਰ ਨੇ ਨਾਨਕੇ ਦੇ ਫਰਜ਼ ਨੂੰ ਪਾਣੇ ਆ ਚਿੰਤਾ ਹੀ ਨਾ ਕਰ ਦੇਖ ਨਾਨਕਾ ਮੇਲ ਵੀ ਆਊ ਤੇ ਨਾਨਕ ਸ਼ੱਕ ਵੀ ਐਨ ਗੱਡਵੀ ਪਰ ਮੇਰੀ ਸ਼ਰਤ ਹੈ ਇੱਕ ਦੱਸੋ ਬਈ ਵਿਆਹ ਪੂਰੇ ਰਸਮਾਂ ਰਿਵਾਜ਼ਾਂ ਨਾਲ ਹੋਊ ਜਿਵੇਂ ਹੁੰਦਾ ਸੀ ਪਹਿਲਾਂ ਬਸ ਉਵੇਂ ਹੀ ਲੱਡੂ ਜਲੇਬੀਆਂ ਚਾਦਰੇ ਕੁੜਤੇ ਸੱਗੀ ਫੁੱਲ ਫੁਲਕਾਰੀਆਂ ਦੇਖ ਪ੍ਰਾਹੁਣਿਆ ਬਈ ਧਰਮ ਨਾਲ ਜੇ ਤੂੰ ਇੱਥੇ ਪੰਜਾਬ ਦਿਖਾ ਦੇ ਨਾ ਸਵਾਦ ਹੈ ਜੇ ਆ ਬਾਪੂ ਤਾਂ ਤੇਰਾ ਫੇਰ ਪਹੁੰਚ ਗਿਆ ਵੀ ਪੰਜਾਬ ਨੂੰ ਇਹਨਾਂ ਦਾ ਸੱਚ ਵਿਆਹੀਆਂ ਆਪਣੇ ਪੇਕਿਆਂ ਨੂੰ ਨਹੀਂ ਯਾਦ ਕਰਦੀਆਂ ਜਿੰਨਾ ਇਹ ਪੰਜਾਬ ਨੂੰ ਯਾਦ ਕਰਦਾ ਓਏ ਤੁਹਾਡੇ ਬਾਪੂ ਨੇ ਤੁਹਾਡੀ ਕੋਈ ਦੂਜੀ ਬੇਬੇ ਤਾਂ ਨਹੀਂ ਰੱਖੀ ਪੰਜਾਬ ਰਿਸ਼ਤੇਦਾਰ ਦੱਸ ਤੂੰ ਪੰਜਾਬ ਚ ਮੈਂ ਭੇਜੂ ਤੈਨੂੰ ਪੰਜਾਬ ਲੈ ਸਾਡਾ ਬੁੜਾ ਲਵਾ ਦਿੰਦਾ ਪੰਜਾਬ ਦੇ ਵੀਜ਼ੇ ਤੂੰ ਪੰਜਾਬ ਮੈਂ ਭੇਜੂ ਤੈਨੂੰ ਪੰਜਾਬ ਪਰ ਮੇਰੀ ਸ਼ਾਦੀ ਕਰਾਣੀ ਚੱਲ ਕਰਾ ਦੂੰ ਪੱਕਾ ਭੇਜੇਗਾ ਨਾ ਫਿਰ ਕਰ ਲਾ ਪੰਜਾਬ ਹੁਣ ਚੁਨੂ ਕਾ ਪਾਪਾ ਰਾਉਰ ਫੁਨਵਾ ਟਨ ਟਨਾ ਰਹਿਲਵਾ ਹੇ ਇਹ ਦਿਨ ਮੈਂ ਤਾੜੀ ਪੀ ਕੇ ਪੜਲ ਬਣੀ ਕਾ ਐ ਚੁਨੂ ਕਾ ਪਾਪਾ ਸੁਨਤ ਨਹੀਂ ਹੋ ਇਹ ਫੁਨਵਾ ਟਨ ਟਨਾ ਰਹਿਲਵਾ ਉੜ ਜਾ ਅਰੇ ਕਾ ਬਕ ਬਕ ਕਾਈਏ ਮਾਰੋ ਦੇਖਾ ਤਾਂ ਨਹੀਂ ਹੈ ਕਿਤਨਾ ਜ਼ਰੂਰੀ ਕੰਮ ਕਰ ਰਹੇ ਹੈ ਹਮ ਨਹੀਂ ਨਾ ਬਕ ਬਕਾ ਰਹੇ ਹੈ ਤੂੰ ਹਰ ਫੁਨਵਾ ਬਕ ਬਕਾ ਰਹਾ ਹੈ ਫੋੜ ਦਿਓ ਇੰਟਾ ਮਾਰ ਕਾ ਅਰੇ ਨਹੀਂ ਹਮ ਤਾਂ ਮਜ਼ਾਕ ਕਰ ਰਹੇ تھے ਛੱਕਾ ਲਗਾ ਛੱਕਾ ਠੀਕ ਬਾ ਭੁੱਖੇ ਮਰਤਬਾਨੀ ਸਵੇਰ ਬਈ ਹਵੇਲੀ ਸਭ ਤੇਰਾ ਜਵਾਕ ਜੱਲਾ ਨਿਆਣੇ ਸਭ ਠੀਕ ਠਾਕ ਹੈ ਬੱਚੇ ਜੀ ਤੁਹਾਡੇ ਸਮਾਨ ਦਾ ਜਿਹੜੇ ਭਾਂਡੇ ਟਿੰਡੇ ਆ ਉਹਦੀ ਸਾਂਭ ਸੰਭਾਲ ਕਰ ਰਹੇ ਨੇ ਜੀ ਉਹ ਦੇਖੋ ਹਵੇਲੀ ਦਾ ਠੀਕ ਆ ਹਵੇਲੀ ਤੇ ਝਰੀਟ ਵੀ ਨਹੀਂ ਮਾਰ ਦਿੰਦਾ ਜੀ ਮੈਂ ਕਿਸੇ ਨੂੰ ਜੇ ਆਖੋ ਤਾਂ ਫੇਸ ਟਾਈਮ ਕਰਕੇ ਦਿਖਾਵਾਂ ਜੀ ਨਹੀਂ ਕੱਲੀ ਕੱਲੀ ਚੀਜ਼ ਆਪਣੇ ਆਪਣੇ ਥਾਂ ਤੇ ਪਈ ਹੈ ਜੀ ਬਹੁਤ ਸਾਂਭ ਸੰਭਾਲ ਕੀਤੀ ਹੋਈ ਹੈ ਜੀ ਮੈਨੂੰ ਮਿਸ ਕਰ ਦੇਂਗੇ ਨਾ ਬਹੁਤ ਜੀ ਹੁਣ ਤਾਂ ਜੀ ਨਹੀਂ ਲੱਗਦਾ ਜੀ ਤੁਹਾਡੇ ਬਿਨਾਂ ਬਸ ਹੁਣ ਤਾਂ ਆ ਜਾਓ ਜੀ ਜਲਦੀ ਤੂੰ ਉਲਟੀ ਗਿਣਤੀ ਸ਼ੁਰੂ ਕਰ ਬਸ ਮੈਂ ਲਵਾਉਣਾ ਪਾਸਪੋਰਟ ਤੇ ਮੋਹਰ ਹੈ ਆ ਜਾ ਲੱਗਦਾ ਹਵੇਲੀ ਦਾ ਆਉਂਦਾ ਹੈ ਨਹੀਂ ਉਠੋ ਓਏ ਉਠੋ ਉਹ ਆ ਗਈਆਂ ਕੌਣ ਆ ਗਈਆਂ ਉਹ ਜਿਹੜੀਆਂ ਘਰ ਦੀਆਂ ਮਾਲਕ ਨੇ ਉਹੀ ਆ ਗਈਆਂ ਹੈਂ ਉਠੋ ਬਜੋ ਤੂੰ ਭਾਜੀ ਅੱਜ ਬਾਰਿਸ਼ ਹੋ ਗਈ ਬੇਚਾਰੇ ਸਫਾਈ ਕਰਦੇ ਕਰਦੇ ਥੱਕ ਗਏ ਹੋਣੇ ਆ ਹਾਊ ਸਵੀਟ ਇੰਨੀ ਛੇਤੀ ਆ ਗਏ
मेरा मूड ठीक नहीं सी। तुसी ठीक हो? मैं सुता पया सी यार। स्मेल की आ रही है? कुछ जल रहा है? यार यार मेरा तो बड़ा बुरा हाल है। मैं तो नींद नींद ची आटा गुंदा रहना, नींद नींद ची प्याज करता रहना, रसोई च बत रहना ना। लगता मैं नींद नींद ना तेरे वास्ते चिकन बनाता। चिकन तो मैं खांदी भी नहीं यार। उन नींद थोड़ी बंदे ने पता है तू चिकन खानी है कि नहीं खानी। ओके ओके, नेचुरल भी हो सकता कुछ जरा हाथ भी तेरे। तुसी स्ट्रेस ना लिया करो ना। ओके रिलैक्स करो। हाय हाय, मैं ना इनाले पानी लेके आनी है। पानी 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 होगी मित्रा, तक तक सीना तड़के भाजा वे मित्रा, भाजा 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 पानी लेके आनी है। पानी खबरदार, मेरी टैक्सी च वड़न की कोशिश की थी। यार भैन जी क्यों तंग कर रहे हो? हेलो पिछे हो जाए यार, सारे टैक्सी थले ना आ जाओ यार। लोग नॉनसेंस हो गए सड़कों के उत्ते, लोगों ने कंधा बना दी। पिछे हो जाइए सारे। भैन जी थले आ जाने मेरी गड्डी से। 911 सम लेडी वांट टू कम अंडर माई कार, आके फड़ लो उन्हें। हेलो ओ इधर ना, तुसी इत्थे किवें? ਮੈਨੂੰ ਲੱਗਦਾ ਜੀ ਕਿਤੇ ਨੀਂਦ ਚ ਸੁੱਤਾ ਸੁੱਤਾ ਹੀ ਮੈਂ ਕਿਸੇ ਦੇ ਘਰ ਆ ਗਈ। ਟੋਲ ਪਲਾਜ਼ਾ ਆ ਗਿਆ। ਡੈਡੀ ਜੀ ਤੁਸੀਂ ਇੱਥੇ ਕੀ ਕਰ ਰਹੇ ਹੋ? ਮੈਂ ਮੈਨੂੰ ਲੱਗਦਾ ਮੈਨੂੰ ਵੀ ਇਹਦੇ ਵਾਲੀ ਬਿਮਾਰੀ ਲੱਗ ਗਈ ਹੈ ਨੀਂਦ ਚ ਤੁਰਨ ਦੀ। ਮੇਰੀ ਗੱਲ ਸੁਣ ਲਓ ਦੋਨੋਂ ਜਾਣੇ। ਹਾਂ ਜਿੱਦੇ ਰਾਤ ਨੂੰ ਨੀਂਦ ਦੇ ਵਿੱਚ ਮੈਂ ਕਿਸੇ ਪਾਸੇ ਤੁਰ ਗਈ ਨਾ, ਪਿਓ ਪੁੱਤ ਮੱਥੇ ਤੇ ਹੱਥ ਮਾਰ ਮਾਰ ਰਹੋਗੇ। ਚਲੋ ਘਰ ਨੂੰ ਤੁਰੋ। ਚੱਲਦੇ ਹਾਂ ਜੀ। ਤੁਸੀਂ ਵੀ ਚਲੋ ਪੁੱਤਾਂ ਦਾ ਸਾਥ। दारू वास्ते पैसे लभदा ही, रात बंदे वध गई यार। अच्छा ठीक है, आ भी ले लो आप। अच्छा गहने ने जो थोड़े बापू ने दिते सी, इन्हें बेच के चाहे दारू पी लो चाहे पालो, कोई काम तो हुंदा नहीं थोड़े कोलो। राय काते कर दिया थोड़े कोलो परेशान हो गया ता कर दिया। जे थोनू प्यो पुत नू थोड़ी जी भी शर्म है गया ना, कोई काम लब लो। बेशर्म किसे थां दे। कुछ सोचा काम बारे? यार रात सोचनी लगे सी बस, सोचते सेट हो गए। जो भी सोचना जल्दी सोच लो, नहीं तो करे बड़े होना। वेलन किसे थां दे। ओ पुत्र तू सुता नहीं हाले तक? नींद नहीं आ रही सी। क्या? मैं कदे गेम खेड़दा कदे टीवी देखदा पर नींद आई नहीं रही। ओए पुत्त, नींद टीवी देखण नाल जां गेमां गूमा खेड़न नाल नहीं आउंदी हुंदी। नींद आउंदी है दादे दादी दीआं कहानियां सुण के। दादू फिर मैनूं सुणाउंगी कहानी? ले हां आजा आजा मेरा शेर। किहड़ी कहानी सुणी है तैं? दादू ओही सुणा दो। किहड़ी ओही? आटे दी चिड़ी वाली। सुन फिर पुत्त, जो मैं तेरे के जड्डा हुंदा सी ना, पिंड च अपना एक घर हुंदा सी, ते उहदे च काटे दी चिड़ी रहिंदी सी, जिहदी चुंझ सोने दी हुंदी सी, ते उहदे खंभ सुनहरी कणक वर्गे। जदों मां उह चिड़ी अपने पुत नूं दिंदी तां बच्चे नूं इउं लगदा जिवें सारी दुनिया दी खुशियां दी मुट्ठी च होना। साडे बजुर्गां ने बड़ी मेहनत नाल जिउंदी रखी सी ओह चिड़ी, पर कई मेरे वर्गे मंदभागे ते मजबूरियां दे मारे ओह आटे दी चिड़ी नूं छड्ड के परदेसियां वसे। अज भी बहुत याद आउंदी है ओह आटे दी चिड़ी, बहुत जी करदा मुड़ के दोबारा तो दी ची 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 सुनो।
तू हूं खाई जाएगा कि तोड़ेगा भी? मैं तो ये बेरिया जी तोड़ते हुए बहुत शर्म लगती है। मेरा तो जी करता है मैं मुँह ते पल्ला ले लो। वो तेन शर्म का तो आ जाती है यार। सब तो ट्रक का मालिक इतने बेरिया तोड़ता चंगा लगता है। हूँ तेन कहता हसा गया भीरे। तू रोना एक ट्रक देख सरदार काली पग वाला भी बेरिया तोड़ रहा है जेड़ा सारी ट्रांसपोर्ट का मालिक सी उत्थे। मेरा मुंडा तेरा दोस्त आ उन्हू कह के मेरी नौ तो मेरा पासपोर्ट लै दे। एक बारी पंजाब चला गया मुड़ के मैं इतने वापस नहीं आता। ताया मैं पासपोर्ट की दवाना है? जिंदपुरे वाले सरपंच साहब बैठे ने इन्हों कह इदा के मसले सरपंच साहब हल करते होंगे है। ओ मैं कितों दवा दू मेरा तो आपदा नहीं मिलता। नूं दबी बैठी है। थोड़ा पासपोर्ट तो दुनिया च बस एक ही बंदा दवा सकता है। कौन? मैं। ओ किवें? ओ तू सुने है ना कि जदों सिद्धी उंगली नाल ग्रीस ना निकले टेटी कर लेनी चाहिदी है। हुण की होया? कुप्पी ना कटनी चाहिदी है कुप्पी नाल। ये तेरी कुप्पी कुप्पी मिलू कित्थों? जदों व्याह दे विच सारे मस्त होणगे ना उदों खड़का दांगे कुप्पी च रोण। मिनती कर लिया मामा पूरा भी आया कि नहीं? 36 इंच लिया भी मुंह मिठा करा भाई। ए हरे सूट वाली साड़ी लगती है अपनी। लो जी आओ जी करो मिनतियां भाई। की है नाल ही दसदा यार। मैनू क्यों खिंची जा रहा है? तैयार है? मैं तो पूरा तैयार है। पासपोर्ट? मैं पासपोर्ट दा की करना है? कुप्पी। अच्छा हाँ। फिर तो पासपोर्ट चोरी करना है। पर पासपोर्ट है किथे? अलमारी च। अलमारी दी चाबी किथे है? पर्स च। ओए पर्स किथे है? बाँ च। ओए बाँ किथे है? अलीजा रानी कोले। फिर तो बाँ फटनी पाऊगी। ए मेरी फ्रेंड आ इन्हें क्या पंजाबी ब्याह देखना सो मिले। अच्छा ओके चल ठीक है तेनू पंजाबी सूट नहीं पसंद पंजाबी डांस तो पसंद है ना। चल पंजाबी डांस कर दिया आ परस तू इनू फड़ा दे। हां कैन यू हैंग ऑन टू दिस एंड डांस। चल हुण हुण तो बाहर गल च पानी है भेड़िया। अच्छा? कुड़िया च चार चाकर ओप डोबदा जट का मंडीर बिच रैंक डोबदा जैसा मर्जी तू सूट जक मैं नहीं टोकदा मर्जी तू सूट जक मैं नहीं टोकदा तेरा हां तां करें जे जट नू कले कले तेरे कले कले हां कले कले ਕੱਲੇ ਸਾਹ ਵਿੱਚ ਜੱਟ ਬੋਲਦਾ ਨੀ ਸਾਡੇ ਬੋਲ ਦੀ ਬਲੱਦ ਵਿੱਚ ਤੂੰ
ਬਿੱਲੋ ਅੱਛਾ ਉੱਤੋਂ ਪਾਵੇਂ ਪਰ ਲੂਤੀ ਵਾਲਾ ਲੈਦਰ ਬਿੱਲੋ ਆਹਾਂ ਤਾਂ ਬਹੁਤ ਮਹਿੰਗਾ ਯਾਰ ਭਾਰ ਤੇਰਾ ਹੌਲਾ ਜਿਵੇਂ ਫੈਦਰ ਬਿੱਲੋ ਮਹਿੰਗਾ ਪਰ ਲੂਤੀ ਵਾਲਾ ਲੈਦਰ ਬਿੱਲੋ ਮਿੱਠਾ ਮਿੱਠਾ ਹੋ ਗਿਆ ਏ ਵਾਹਿਦਰ ਬਿੱਲੋ ਮਿੱਠਾ ਮਿੱਠਾ ਹੋ ਗਿਆ ਏ ਵਾਹਿਦਰ ਬਿੱਲੋ ਤੇਰਾ ਚਮਕਦਾ ਰੰਗ ਜਿਵੇਂ ਰੂਹ ਕੱਲੇ ਕੱਲੇ ਤੇਰੇ ਕੱਲੇ ਕੱਲੇ ਹਾਂ ਕੱਲੇ ਕੱਲੇ ਸਾਹ ਵਿੱਚ ਜੱਟ ਬੋਲਦਾ ਨੀ ਸਾਡੇ ਬੋਲਦੀ ਬਲਦਰ ਚ ਤੂੰ ਕੱਲੇ ਕੱਲੇ ਸਾਹ ਵਿੱਚ ਜੱਟ ਬੋਲਦਾ ਨੀ ਸਾਡੇ ਬੋਲਦੀ ਬਲਦਰ ਚ ਤੂੰ ਤੋਰ ਤੇਰੀ ਬਿੱਲੋ ਠਾਲਦੀ ਆ ਕਹਿਰ ਨੀ ਠਾਲਦੀ ਆ ਕਹਿਰ ਨੀ ਨਿਊਯਾਰਕ ਹੋਵੇ ਜਾਂ ਫਿਰ ਨਵਾਂ ਸ਼ਹਿਰ ਨੀ ਗੁੰਡਿਆਣੇ ਵਾਲਾ ਜੱਟ ਵੀ ਦਲੇਰ ਨੀ ਗੁੰਡਿਆਣੇ ਵਾਲਾ ਜੱਟ ਵੀ ਦਲੇਰ ਨੀ ਨੀ ਕਦੇ ਵੇਖੀ ਅਜਮਾ ਕੇ ਜੱਟ ਨੂੰ ਕੱਲੇ ਕੱਲੇ ਤੇਰੇ ਕੱਲੇ ਕੱਲੇ ਹਾਂ ਕੱਲੇ ਕੱਲੇ ਸਾਹ ਵਿੱਚ ਜੱਟ ਬੋਲਦਾ ਅੰਦਰ ਜਾ ਕੇ ਆਪਣਾ ਕੰਮ ਸ਼ੁਰੂ ਕਰ ਮੈਂ ਇੱਥੇ ਬਾਹਰ ਖੜਾ ਹੋ ਕੇ ਦਰਵਾਜ਼ਾ ਖੜਕਾਉਂਦਾ ਜੇ ਖੜਕਾ ਬੰਦ ਹੋ ਗਿਆ ਤਾਂ ਸਮਝੀ ਕੋਈ ਆ ਗਿਆ ਓਏ ਖੜਕਾ ਸੁਣ ਕੇ ਤਾਂ ਜਿਹਨੂੰ ਨਹੀਂ ਵੀ ਪਤਾ ਲੱਗਦਾ ਉਹਨੂੰ ਵੀ ਪਤਾ ਲੱਗ ਜੂ ਚੱਲ ਤੂੰ ਐਂ ਕਰੀ ਖੰਘ ਦੀ ਹੁਣ ਕੀ ਹੋ ਗਿਆ ਜੇ ਖੰਘ ਨਾ ਆਈ ਤਾਂ ਕੁਛ ਨੀ ਤਿਲਕਣ ਲੱਗਾ ਸੀ ਮਾੜਾ ਜਾ ਓਏ ਖੜ ਜਾ ਵੀਰੇ ਖੜ ਜਾ ਬੇਬੇ ਕਹਿੰਦੀ ਹੁੰਦੀ ਸੀ ਤੇਰੀ ਬੇਬੇ ਕਹਿੰਦੀ ਬਹੁਤ ਸੀ ਤੇਰੇ ਭੱਲੇ ਦੀ ਗੱਲ ਕਹਿੰਦੀ ਸੀ ਦੱਸ ਮੇਰੇ ਬਾਪ ਉਹ ਕਹਿੰਦੀ ਸੀ ਕੋਈ ਵੀ ਨਵਾਂ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਰੱਬ ਦਾ ਨਾਮ ਜ਼ਰੂਰ ਧਿਆਣਾ ਚਾਹੀਦਾ ਹੈ ਆਪਾਂ ਅਰਦਾਸ ਨਾ ਕਰ ਲਈਏ ਵੀਰੇ ਕਰ ਲੈ ਹੱਥ ਜੋੜੋ ਅੱਖਾਂ ਬੰਦ ਕਰ ਵੀਰੇ ਅਰਦਾਸ ਹੋ ਗਈ ਮੈਂ ਸੋਚਿਆ ਸੀ ਤੂੰ ਸ਼ੁਰੂ ਕਰੂੰਗਾ ਚਲੋ ਕਰੋ ਕੰਮ ਸ਼ੁਰੂ ਬਸ ਪਾਸਪੋਰਟ ਹੀ ਚੱਕੀ ਪੈਸੇ ਨਾ ਚੱਕ ਲਈ ਲੰਕਾ ਫਤੇ ਫੇਰੇ ਹੁਣ ਬਾਹਰ ਜਾ ਕੇ ਤੋਂ ਮੋਟੋ ਮੋਟੇ ਪਿੱਗ ਲਾਵਾਂਗੀ ਪਿੱਗ ਚਾਹੇ ਚਾਰ ਲਾ ਲਈ ਪਰ ਲੰਕਾ ਦਾ ਜਿੱਦ ਬੁਜਦ ਦੀ ਬਤੇ ਹੋਈ ਹੈ ਕਿਉਂ ਹੁਣ ਕੀ ਰਹਿ ਗਿਆ ਤਾ ਬਚਤਾ ਮੇਰਾ ਟਿਕਟ ਕਦੋਂ ਤੇ ਕਰਾਣੀ ਹੈ ਟਿਕਟ ਤੂੰ ਪਰਸੋਂ ਦੀ ਫਿਰ ਮੇਰੀ ਮਸਾਜ ਕੌਣ ਕਰਾਊਗਾ ਬੋਲਣਾ ਨਹੀਂ ਓਏ ਖਸਮਾ ਸਾਰਾ ਕੁਛ ਕਰ ਦੂੰਗਾ ਪਰ ਇੱਥੋਂ ਤਿਲਕ ਨਹੀਂ ਵੀਰੇ ਪਹਿਲਾਂ ਗੱਲ ਖੋਲ ਲੈਣੀ ਚੰਗੀ ਹੁੰਦੀ ਹੈ ਮਸਾਜ ਕਰਾ ਕੇ ਮੇਰੀ ਅਨਿਤ ਤਦਾਰਾ ਦਾਦੂ
तोड़ गया अड़ी जे तुसी बग्गे मैनू आटे दी चिड़ी दी कहानी कौन सुनाया करू ओ पुत तेरी मम्मी सुना दूंगी तेनू आटे दी चिड़ी दी कहानी तू एनू जा लैण दे मम्मा कोले तां गल करन दा वी टाइम नहीं ओ कित्थों सुनाउणगे आटे दी चिड़ी दी कहानी दादू मैं नहीं मैं थोड़े नाल चलूं ओ नहीं पुत फुल तां टाणियां नाल ही सोहणे लगदे ने मैं फुलां दी थां ते कंडे बीज बैठे सी हुण मैं नहीं चाहुंदा कि ओही कंडे मेरा पोता अपने मां बाप तो बिना चुगे ना दादू मैनू नहीं पता मैं थोड़े नाल जाना जे तुसी बागे मेरे नाल खेडिया केड़ा करूं पुत मैं हैगा ना असी दोवें खेडिया करांगे बांदर किला जिद ना कर पुत छड़ दे इहदा हथ हुण किहनूं उड़ीकदा है तू तोड़ ते मोहता पिंजरा मार जाओ ठारी दादू नहीं जे तुसी बागे मैं मर जाऊं थोड़े बिना किवें मर जाएगा तू तेरी तेरा तो कोई स्टैंड ही नहीं है ओए तू तो कहंदा सी भी पासपोर्ट मेरे हाथ ते रख दे ते टिकट ले चोरियां करूंगा है भीख मंगूंगा हुन पासपोर्ट मैं तेरे हाथ ते रखता तू मुकर ही गया मोदियां तन्ना खोल के बह गया वाह तेरे पल्या कुछ रिश्ते जो होंदे ने नौ मास वर्गे जिन्ना तो भज नहीं सकता बंदा ठीक है पर एक गल मेरी याद रखी तू जे है ना रिश्ते नते तो पीक ना मंगाई ता मैनू पाला ट्रांसपोर्टर ना कहीं तू रिश्ते ते तो पीक मंगाणगे याद रखी मेरी गल तू याद रखी पीक मंगेगा तू दलीपिया पीक हां जी तीए दस भी डॉलर दे दे देख ला शर्म तो नहीं आती भीख मंगद सरदार होके भीख मंगदे निशा लीव इट यार मैं इदा कोई सरदार बंदा भीख मंगदा नहीं देखा सरदार बंदे तो लंगर लाते ने ते तुसी अपनी पग नू दाग ला रहे हो कई बारी मजबूरियां बंदे ने उहे मोड़ ते खड़ा कर दिंदियां धीए जो असी सोच भी नहीं सकते ते सानू उह करना पैंदा मजबूरियां माई फुट वेलियां खाण दा चंगा तरीका तुहाडा ना ना धीए मैं वेलियां नहीं खांदा सारी उम्र दसा नौ दी किरत खाधी है ते इसे किरत नाल मैं अपने परिवार नू सैट कीता है सुमरे भी हड्ड तोड़ भी मेहनत करदा ते जदों मेरी मेहनत दा चैक आउंदा ओह मेरी नूह खो लैंदी मेरी नूह मेरा पासपोर्ट भी नहीं देंदी पांच साल हो गए मैनू ओहदे कोल पासपोर्ट मंगदे हार के मैं पासपोर्ट तो चोरी कर लिया पर टिकट लैण जोगे मेरे को पैसे है नहीं
मैनू किसी ना किसी तरह मेरे पंजाब पहुंचा दियो, अपने पिंड अपनी मिट्टी। वो मैनू 10-20 दिन पंजाब जाने का टिकट ही दे दियो। वो मेरी मजबूरी वल देखो सरदारा, मैं मजबूर हूं। तू जा जा रहा सरदार होके भीख मंगदा है। लिया मैं कहता मैं नहीं आना। ऐ किवें नहीं जाना पुत, हुण तां जाना ही पैना है, पावे हाथ पैर नरड़ के ना जहाज च बिठाना पवे तैनू। ये की है? पासपोर्ट। बहुत काली सी ना तुनू पंजाब जान दी, समझ नहीं आ रहा ऐसा किया पंजाब च। सब कुछ है, मैं जम्मे बड़े होंथे। तुसी जंपल होंथो दे, ओ थोड़ा मुल्क है, असी इत्थों दे जंपल आ, ए साडा मुल्क आ। तीए एक वारी जाके तो देख मेरा रंगला पंजाब। ओ गॉड, थोड़ा रंगला पंजाब गंदला हो चुका है। अब चको पासपोर्ट ते जाओ। देख जावांगे तां सारे इकट्ठे जावांगे। अब सारे ने उत्थे जाके की करना हुण? जड़ां ने अपनियां पंजाब च। पंजाब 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 ओहो जा नहीं रहा जिद्दां दा तुसी सोच रहे हो। नहीं बच्चे, मैं पंजाब जहो जा छड़ के आया सी, पंजाब बिल्कुल ओहो जा ही है। तेनू गलत फहमी होगी। ठीक है, थोड़ा आ वहम भी दूर कर देने हैं। अपा सारे चलते हैं पंजाब एक महीने लिए, ते जे पंजाब उदां दा रहा जिद्दां दा तुसी सोच रहे हो, मैं थोड़ी हर गल मनूंगी। पर जे नहीं रहा तां थोनू मेरी हर गल मननी पैनी आ। मंजूर? ओ नाला शर्त, नाला शर्त। मैं कोई नेपाल तो नहीं आया, मैं भी हुणे हुणे पंजाब तो आया है। हुण ओह जा पंजाब नहीं रहा जिहा जा तू सोचदा है। लगी शर्त। डन, कराओ टिकटा। चंगा भी मित्रा, मेरी मिट्टी नू मेरा सलाम कहीं। उनू कहीं के तेरा पुत तेरे तो दूर जरूर बैठे है, पर तेरी खुशबू नू हाले ताईं नहीं भुलिया। मिट्टी नू ता कह दूं भाई, किसे बंदे बंदे नू भी कुछ नहीं हाल होना, दस दो ला दूं। नहीं बस ठीक है, तू मिट्टी नू कह दी, बंदियां नू मैं आपे ही कह लूंगा। ठीक है। अच्छा हुण इक गल सुन ले, मेरी ध्यान दा। हां दस। तेरा काम ता हो गया, हुण मेरा काम ना भुल्ली। मैं कर दूं आके। फिर भूलना जाएंगे? नहीं भूलता, कमाल है। आज किसे तो आता है? हाँ जी ताया, सत श्री अकाल। लो जी सरपंच साहब दी ता खुल गई किस्मत, ए ता चले इंडिया नू। ताया इंडिया चले आ, ते मेरा भी काम कर दी छोटा जे एक। दस पुत, पिंड भैण दा व्याह रख्या होया, मेरे तो ता जान ही होना, आ मेरे वालों थोड़ा जा शगन दे दी। उड़ीकदी होगी बेचारी, ते नाले सारा टब्बर लेके जायो व्याह ते। लै जावांगे, मसा मसा ते पंजाब दा व्याह मिले देखण नू। सत श्री अकाल ताया। 20 फुट दूर है, 20 फुट। नहीं ताया, मैं तो माफी मांगना आया, ते पैसे आ। किराया है? नहीं ताया, ये तो उड़ा मारी धरती ते पैण वाली पहली बूंद आ, जिदे पैण नाल शायद साडे घर दा बगीचा फिर हरिया भरिया हो जाए। कनेडा आउण तो पहला मेरे बापू ने सारी जमीन गहने रख के मैनूं इत्थे भेजिया सी। मैं भी इत्थे आके कोई हुल्लड़बाजी नहीं कीती, सगो 18-18 घंटे दिन रात काम करके कई कई दिन भुखे रखिया रकम जोड़ी है। थोड़ा किराया तो ताया मैं फिर भी दे दूँ, पर मेरी अमानत मेरे घर पहुँचा दे, शायद साड़ी जमीन बच जाए, नहीं तो बैंक वाले साडा ट्रैक्टर ले जाएंगे। ताया किवें ले जाएंगे? तेरे ताए दे होंदे ट्रैक्टर 10 किवें ले जाएंगे? ओए अपने बापू नू ले जाओ टाइम नाल, जिवें सारियां कोलों पैसे फड़ी जांदे ने, दिल्ली एयरपोर्ट ते फड़िया जाणा ही। लवी कित्थे आ? कित्थे आ लवी?
सैफी तू मेरे ना गुस्से का तो आ मैनू ना बुला तू मैनू छड़ के पंजाब जा रहे हुन मैं तेरे नाल खेड्या करूंगी मैं ना उठो तेरे लिए टॉयज लेके आऊंगा खड़ाउने तो एथे वे तो मिलदे आ हां हां मैं तेरे लिए चॉकलेट लेके आऊंगा मेरे को तो बहुत सारे हैं हां आईडिया मैं ना तेरे लिए आटे दी चिड़ी लेके आऊंगा आटे दी चिड़ी ओ की हुंदी आ ओ बड़ी सोहनी हुंदी आ ओदी सोने दी चुंझ हुंदी आ विसाखी दिया सुनहरी कणका वर्गी ओदे पर हुंदी आ है वीरे जरूर लेके आई देखे वीरे भूल ना जाई प्रॉमिस पक्का प्रॉमिस आटे दी चिड़ी भी को भूलने वाली चीज आ हम नहीं तोड़ेंगे तोड़ेंगे तुम मगर तेरा साथ ना छोड़ेंगे ओ काका एक आ रहा है कि गड्ढा दब दे थोड़ी जी टूट गई दोस्त ਇਹਨੇ ਤਾਂ ਬਣੂਗੀ ਨਾ ਕਿਹਾ ਸੀ ਡਿੰਗਰ ਕੋਈ ਓ ਮਾਈ ਗੋਡ ਜਾ ਕੇ ਦੇਖੋ ਕੀ ਹੋਇਆ ਓ ਮੇਰਾ ਯਾਰ ਮਾਰਦਾ ਓਏ ਲੋਕੋ ਅਸੀਂ ਪੱਟੇ ਗਏ ਓਏ ਮੇਰਾ ਗਰੀਬ ਯਾਰ ਕੀ ਹੋ ਗਿਆ ਵਾ ਲੱਗਦਾ ਦਿਲ ਪਾਟ ਗਿਆ ਵਿਚਾਰੇ ਦਾ ਓਏ ਉਹਨੂੰ ਦਿਸਿਆ ਨਹੀਂ ਕੋਈ ਨਹੀਂ ਗੱਲ ਸੁਣੋ ਆਧਾਰ ਕਾਰਡ ਹੈਗਾ ਕਿਉਂ ਕੰਮ ਆਊ ਵੀਰੇ ਜ਼ਮਾਨਤ ਵਾਲਾ ਕੀ ਚੱਕਰ ਹੈ ਚੱਕਰ ਤਾਂ ਉਦੋਂ ਪਤਾ ਲੱਗੂ ਜਦੋਂ ਜੱਜ ਸਾਹਿਬ ਨੇ ਤੁਹਾਡੇ ਕਚਹਿਰੀਆਂ ਦੇ ਚੱਕਰ ਤੇ ਚੱਕਰ ਦੇ ਚੱਕਰ ਤੇ ਚੱਕਰ ਦੇ ਚੱਕਰ ਤੇ ਚੱਕਰ ਕੜਾ ਕੇ ਤੁਹਾਡਾ ਚੱਕਰ ਚੁੰਡਾ ਬਣਾਤਾ ਕੀ ਪਕਾਈ ਮਰੀ ਜਾਣਾ ਯਾਰ ਹੁਣ ਦੇਖੀ ਇਹਦੀ ਲਾਸ਼ ਚੌਂਕ ਚ ਰੱਖ ਕੇ ਚੱਕਾ ਜਾਮ ਕਰੂ ਚੱਕਾ ਵੀਰ ਜੀ ਰੁਕੋ ਪਹਿਲਾਂ ਤੁਹਾਡੀ ਵੀਡੀਓ ਤਾਂ ਬਣਾ ਲਾਂ ਵਿੱਚ ਪਾ ਲਾ ਫਿਰ ਉਹੀ ਗੱਲਾਂ ਯਾਰ ਵੀਰ ਜੀ ਆਪ ਪੈਸੇ ਲੈ ਲਓ ਵੀਰ ਜੀ ਨੂੰ ਰੱਖਣੀ ਬਣਦੀ ਰਹੀ ਉਹਨੂੰ ਵਿੱਚ ਪਾ ਲਾ ਹਾਏ ਵਾ ਰੱਬਾ ਓਏ ਗਰੀਬਾਂ ਨੂੰ ਪੈਸਿਆਂ ਨਾਲ ਖਰੀਦਣ ਲੱਗੇ ਨੇ ਛੇੜੀ ਹੈ ਅਸੀਂ ਗਰੀਬ ਜ਼ਰੂਰ ਆ ਪਰ ਬਕਾਊ ਨਹੀਂ ਹੈਗੇ ਅਸੀਂ ਆਪਣੀਆਂ ਜ਼ਮੀਨਾਂ ਵੇਚ ਦਿੰਨੇ ਆ ਪਰ ਜ਼ਮੀਰ ਨਹੀਂ ਪਰ ਇੰਨੇ ਕੁ ਨਾਲ ਤਾਂ ਹੱਡ ਗੋਡੇ ਵੀ ਨਹੀਂ ਠੀਕ ਹੋਣੇ ਭੈਣ ਜੀ ਹਾਂ ਓ ਯਾਰ ਬਹੁਤ ਆ ਹੁਣ ਮੇਰਾ ਬੁਲਟ ਬੁਲਟ ਦੇ ਡੰਡੇ ਬੰਦ ਕਰਾਉਣੀ ਬਹੁਤ ਔਖੀ ਆ चिर क्यों लाता जो मैं पिंड दा सरपंच हुंदा सी इन्ने चिर च मैं 150 मसले हल कर दिंदा सी अद्धे घंटे दा बापू ओदा पग वाला मसला सूत नहीं होया हेलो उस्ताद ਪੰਜ ਗਰਾਮੀਆਂ ਇਕੱਠੇ ਕਰ ਦਿਆ ਤਾਂ ਹਾਂ ਨਾਲੇ ਕੁਆਂਟੀਟੀ ਦਾ ਕੁਆਲਿਟੀ ਵਿੱਚ ਫਰਕ ਨਹੀਂ ਆਉਣਾ ਚਾਹੀਦਾ ਮੇਰੇ ਵੀਰੇ ਨਗਦ ਦਵਾਂਗੇ ਪੈਸੇ ਦੀ ਪਰਵਾਹ ਕੋਈ ਨਹੀਂ ਪਤੀਆਂ ਤੈਨੂੰ ਹਾਂ ਉਸਤਾਦ ਅੱਜ ਜੇ ਇਹ ਆਪਣੇ ਹੱਡਕੇ ਨਾ ਨਾ ਚੜਦੇ ਅੱਜ ਬੁਲਟ ਵਿਕ ਜਾਂਦਾ ਆਪਣਾ ਸਨੀ ਵਿਕਜੂ ਬੁਲਟ ਨਹੀਂ ਵਿਕਦਾ ਦਾਦੂ ਤੁਸੀਂ ਤਾਂ ਕਿਹਾ ਸੀ ਪੰਜਾਬ 'ਚ ਪੰਜਾਬੀ ਪਹਿਲੇ ਨੰਬਰ 'ਤੇ ਲਿਖੀ ਹੁੰਦੀ ਆ ਇੱਥੇ ਤਾਂ ਤੀਜੇ 'ਤੇ ਲਿਖੀ ਹੋਈ ਆ ਓ ਕੋਈ ਨਹੀਂ ਪੁੱਤ ਗਲਤੀ ਹੋ ਜਾਂਦੀ ਆ ਕਦੇ ਕਦੇ ਹੋ ਜੂ ਠੀਕ ਹੈ ਠੀਕ ਹੈ ਇਹ ਪੰਜਾਬੀ ਕੁਝ ਜ਼ਿਆਦਾ ਨਹੀਂ ਮੌੜ ਹੋ ਗਏ ਕਿਉਂ ਉੱਥੇ ਆਪਣੇ ਕੋਲੋਂ ਗੱਡੀ ਦੀਆਂ ਕਿਸ਼ਤਾਂ ਨਹੀਂ ਦੇਈ ਹੁੰਦੀਆਂ ਇੱਥੇ ਗੱਡੀ ਨਾਲ ਕੱਟਾ ਬਣੀ ਫਿਰਦੇ ਆ ਨਾ ਨਾ ਗੱਡੀ ਨਾਲ ਕੱਟਾ ਨਹੀਂ
कट्टे ना कट्टे बनी हुई है। पूछो कितना टाइम लगूगा? कहाँ तो टाइम चक्के है, कोई आ भी रहा है कि नहीं? ओए पुत्र, वेलकम दिया तैयारियां शेयरने नू टाइम था लगी जान। देखो जो आके मैंने सारे ने मोटियां चक लिया ना, फिर किमें ढोल वजदा तो भंगड़े पेंदे है। बिल्कुल मैथ नहीं भंगड़े पेंदे स्ट्रेस च। ढोल की बीट माड़ी जी वैस्टन रख लो माड़ा जहा, कॉस्ट्यूम इशू आ रहा है इधर। सहुरे सामने नूह नचती चंकी लगू, इनू कैसे ढक के रखे? माए कहना हूने चुन्नी ले लेंदे। इन्होंने क्या कि पिंड है ना लेंदी है चढ़ाई देखी पर क्या ही तेन मुंह फिरी ने उतर। हो जा माड़ा जा तैयार, स्टेप करना बरोबर आवे करा। भाई ये भंगड़ा पै गया, चलो भाई फड़ो। हुण तो चुन्नी बनती है ना सिर ते, ले लो। अपने खोपे ला के ना मम्मा हुनां नूं दवो ताकि उन्हां नूं फ्यूचर क्लियर क्लियर दिखे। आप बड़ी पूछो जल्दी की पूछना। Actually, I have to cover Antim Adas. ये मर कौन गया? पता नहीं तुहानू, विरसे का प्रेम मर गया। Dude, इंस्टा ते हो तुसी? ना। डाउनलोड करो ते मेनू फॉलो करो क्योंकि आन वाला टाइम बाय द। ओए गिंडे चुप। शुक्र लाइव नहीं सी। वैसे दादू ये नचदे क्यों सी? पुत इनू बबान कहंदे आ। अच्छा जदों कोई घर दा बजुर्ग मर जांदा ना तां उहदे घर वाले आई भंगड़ा पाउंदे ने। फिर इहदा मतलब जदों तुसीं मरोगे असीं वी आई भंगड़ा पाउंगे? लवी चुप। हुण चलोंगे कि मोढ़ां ते जाणा? ये कौन बेवकूफ है जो बीच में आ गया है? ऐसे कैसे होगी शूटिंग? शूटिंग तो हुण वैसे भी नहीं होनी जी। क्यों नहीं होगी? मालका की जी। तो तुम कौन हो? मैं थोड़ा दास, थोड़े चरणा दी धूड़, थोड़ा गुलाब सो। पहला बिहार तो भुखा मरदा मेरा बाप आया सी जी थोड़े कोले, कई साल तो दास थोड़ी सेवा दे विच हाजिर है जी। तू कहना की चाहना है? बस माफी दे दो जी। माफी दे लगदा पहला ऐ दस हवेली दा जुलूस क्यों कढाया तू? जुलूस तो जनाब पहला निकलिया होया सीगा जी, कबूतरा ने बिठा कर करके इन्ना ढेर ला रखा सी जी, मैं तो करा ला के साफ कराइया ने जी। ए तो जिउंदे रहण जी फिल्म वाले जिन्हां ने कली कुची करके थोड़ी हवेली चमकाती। गल सुनो, हां जी तू मैनूं लैण क्यों नहीं आया?
ਪਿਛਲੇ 15 ਸਾਲਾਂ ਤੋਂ ਤੁਸੀਂ ਲੰਡੂ ਜੇ ਪੈਗ ਲਾ ਕੇ ਮੈਨੂੰ ਰੋਜ਼ ਫੋਨ ਕਰਦੇ ਹੁੰਦੇ ਸੀ ਵੀ ਮੈਂ ਕੱਲ ਨੂੰ ਆ ਰਿਹਾ ਆਉਂਦੇ ਹੈ ਨਹੀਂ ਸੀ ਬਸ ਯਕੀਨ ਹੀ ਨਹੀਂ ਰਿਹਾ ਜੀ ਤੁਹਾਡੇ ਤੇ ਓਏ ਐਤਕੀ ਮੈਂ ਜਦੋਂ ਤੈਨੂੰ ਫੋਨ ਕੀਤਾ ਤੜਕਾ ਸੀ ਉੱਥੇ ਮੇਰੀ ਪੀਤੀ ਹੋਈ ਨਹੀਂ ਸੀ ਇੱਥੇ ਤਾਂ ਸ਼ਾਮ ਸੀ ਜੀ ਫਿਰ ਮੈਂ ਪੀ ਲਈ ਹੋਣੀ ਮਾਫੀ ਦਿਓ ਜੀ ਹੁਣ ਤੂੰ ਇਹਨਾਂ ਨੂੰ ਇੱਥੋਂ ਕੱਢ ਦੇ ਕਿ ਨਹੀਂ ਜਾਂ ਮੈਂ ਖੁੰਡਾ ਫੇਰਾਂ ਨਾ ਜੀ ਐ ਨਾ ਕਰੋ ਜੀ ਦੇਖੋ ਇਹ ਵੀ ਵਿਰਸੇ ਤੇ ਫਿਲਮ ਬਣਾ ਰਹੇ ਨੇ ਜੀ ਤੁਸੀਂ ਨਹੀਂ ਚਾਹੁੰਦੇ ਵੀ ਆਪਣਾ ਵਿਰਸਾ ਬਚਿਆ ਰਹੇ ਜੀ ਦੇਖੋ ਜੀ ਆ ਜਿਹੜੀ ਤੁਸੀਂ ਪੱਗ ਬੰਨਣੀ ਸਿਖਾਈ ਸੀ ਉਹਦਾ ਹੀ ਵਾਸਤਾ ਨਹੀਂ ਤਾਂ ਬਾਹਲੀ ਬੇਇੱਜ਼ਤੀ ਹੋ ਜੂਗੀ ਜੀ ਮੇਰੀ ਫਿਰ ਦਿਨ ਨਿਕਲ ਤੋਂ ਪਹਿਲਾਂ ਇਹਨਾਂ ਨੂੰ ਇੱਥੋਂ ਤੋੜ ਦੇ ਸਵੇਰੇ ਸਿੱਖ ਬੋਲਦੇ ਨਾਲ ਹੀ ਕਰ ਦੂੰਗਾ ਜੀ ਜਮਾਂ ਵਿਹਲੀ ਮਿਲੂਗੀ ਜੀ ਤੁਹਾਨੂੰ ਕੋਠੀ ਠੀਕ ਹੈ ਜੀ ਮੰਨ ਗਏ ਜੀ ਤੁਸੀਂ ਕਰ ਲਈਏ ਜੀ ਸ਼ੂਟਿੰਗ ਜੋ ਬੋਲੇ ਸੋ ਨਿਹਾਲ ਗਣਪਤੀ ਬੱਪਾ ਮੰਗਲ ਮੂਰਤੀ ਦੋਗਲੇ ਜੇ ਬੰਦੇ ਸੱਥ ਮਾਫ ਨਹੀਂ ਹੁੰਦੇ ਬਾਪੇ ਮਿੱਠੇ ਦਿਲ ਬੀਬਾ ਸਾਫ ਨਹੀਂ ਹੁੰਦੇ ਪੁਲਿਸ ਖਾਇਆ ਬੱਲੀਏ ਪੈਸਾ ਵੇਖਣਾ ਜਮੀਰਾਂ ਕਿਤੇ ਗੰਡ ਜੀ ਪੁੱਤਾਂ ਵਾਂਗੂ ਪਾਲੀ ਜੱਟ ਨੇ ਪੁੱਤਾਂ ਵਾਂਗੂ ਪਾਲੀ ਜੱਟ ਨੇ ਕਦੇ ਮੁੱਛ ਨਾ ਕੰਬਲੀਏ ਨਿੰਦ ਦੀ ਉਹ ਪੁੱਤਾਂ ਵਾਂਗੂ ਪਾਲੀ ਜੱਟ ਨੇ ਕਦੇ ਮੁੱਛ ਨਾ ਕੰਬਲੀਏ ਨਿੰਦ ਦੀ ਉਹ ਪੁੱਤਾਂ ਵਾਂਗੂ ਪਾਲੀ ਜੱਟ ਨੇ ਜੱਟੀ ਤੇਰੀ ਵੈਨ ਵੇਹ ਸਾਬ ਸੋਹਣਿਆ ਤੱਕਣੀ ਕਿਉਂ ਤੇਰੀ ਆ ਖਰਾਬ ਸੋਹਣਿਆ ਹੋਈ ਉੱਤੋਂ ਅੱਧਿਆ ਸਿਰੇ ਤੱਕ ਡੱਕਦਾ ਬੋਲੀ ਤੇਰੀ ਸ਼ਹਿਦ ਵਰਗੀ ਮੁੱਛ ਰੱਖ ਕੇ ਵੈਲੀ ਜਾ ਲੱਗਦਾ ਬੋਲੀ ਤੇਰੀ ਸ਼ਹਿਦ ਵਰਗੀ ਮੁੱਛ ਰੱਖ ਕੇ ਵੈਲੀ ਜਾ ਲੱਗਦਾ ਬੋਲੀ ਤੇਰੀ ਸ਼ਹਿਦ ਵਰਗੀ ਸੱਟਾਂ ਕਿੱਲਿਆਂ ਦਾ ਟੱਕ ਜੱਟ ਕੱਲਾ ਸਾਂਭਦਾ ਫੜ ਫੜ ਵੈਰੀ ਗਿੱਟਿਆਂ ਤੋਂ ਛਾਂਗਦਾ ਸੱਟਾਂ ਕਿੱਲਿਆਂ ਦਾ ਟੱਕ ਜੱਟ ਕੱਲਾ ਸਾਂਭਦਾ ਫੜ ਫੜ ਵੈਰੀ ਗਿੱਟਿਆਂ ਤੋਂ ਛਾਂਗਦਾ ਪੱਤਾ ਕਿਸ਼ਕ ਲਾਈਦਾ ਆ ਵੀ ਕੰਡ ਤੇ ਸ਼ਰਤਾਂ ਨੇ ਲੱਗਦੀਆਂ ਸਾਡੀ ਹਿੰਡ ਤੇ ਪਾਦੀਏ ਪਟਾਕੇ ਲਾਈ ਪਿੰਦ ਨੀ ਪੱਤਾ ਵਾਂਗੂ ਪਾਲੀ ਜੱਟ ਨੇ ਕਦੇ ਮੁੱਛ ਨਾ ਕੰਬਲੀਏ ਨਿੰਦ ਦੀ ਉਹ ਪੱਤਾ ਵਾਂਗੂ ਪਾਲੀ ਜੱਟ ਨੇ ਕਦੇ ਮੁੱਛ ਨਾ ਕੰਬਲੀਏ ਨਿੰਦ ਦੀ ਉਹ ਪੱਤਾ ਵਾਂਗੂ ਪਾਲੀ ਜੱਟ ਨੇ ਫਿਲਮ ਦੇ ਨਸ਼ੇ ਨੂੰ ਵੇ ਮੈਂ ਕਾਟ ਮਾਰਦੀ ਵੋਲਟੇਜ ਹਾਈ ਜੱਟੀ ਸ਼ਾਟ ਮਾਰਦੀ ਉਹ ਤੇਰੀ ਬੋਲ ਮਾਣ ਦੇਖਦੇ ਨੇ ਦੇ ਹੋ ਗਿਆ ਲੱਗਦਾ ਆ ਹੁਣ ਜਮਾ ਖੇ ਹੋ ਗਿਆ ਓਏ ਅੱਖ ਲਾਲ ਖੋਰੇ ਕਿਹੜਾ ਨਸ਼ਾ ਛਕਦਾ ਹੋ ਬੋਲੀ ਤੇਰੀ ਸ਼ਹਿਦ ਵਰਗੀ ਮੁੱਛ ਰੱਖ ਕੇ ਵੈਲੀ ਜਾ ਲੱਗਦਾ ਬੋਲੀ ਤੇਰੀ ਸ਼ਹਿਦ ਵਰਗੀ ਮੁੱਛ ਰੱਖ ਕੇ ਵੈਲੀ ਜਾ ਲੱਗਦਾ ਬੋਲੀ ਤੇਰੀ ਸ਼ਹਿਦ ਵਰਗੀ ਸਿਰ ਜੋੜ ਕੇ ਪਰਮਾਤਮਾ ਉਹਨੂੰ ਸੁਰਗਾਂ ਚ ਵਾਸ ਦੇ ਦੇ ਇਹ ਗੱਲ ਤਾਂ ਪੱਕੀ ਹੈ ਤਾਇਆ ਬ੍ਰਹਮ ਸੁਰਗਾਂ ਜਲ ਸੁਰਗਾਂ ਤੈਨੂੰ ਕਿਵੇਂ ਪਤਾ ਹੋਏ ਤਾਇਆ ਸੰਦੋਖ ਰਾਤੀ ਮੇਰੇ ਸੁਪਨੇ ਚ ਆਇਆ ਸੀ ਉਹ ਤਾਂ ਆਪ ਕਹਿੰਦਾ ਸੀ ਨਰਕਾਂ ਚ ਬੜੀ ਭੀੜ ਆ ਮੈਂ ਤਾਂ ਆਪ ਕਹਿੰਦੇ ਬੈਠਾ ਵਿਰਸਾ ਚੋਂ ਕਿਵੇਂ ਆ ਬਸ ਆਖਰੀ ਸਾਹਾਂ ਦੀ ਆ ਜੀ ਉਹ ਹੈ ਕਿੱਥੇ ਇੱਥੇ ਕਿਤੇ ਡੰਗਰਾਂ ਵਾਲੇ ਵਾੜੇ ਚ ਲਾਇਆ ਪਿਆ ਹੋਣਾ ਖੂੰਜੇ ਕਿਵੇਂ ਆ ਵਿਰਸਾ ਸਿਆ ਤਕੜਾ ਉਹ ਤਾਇਆ ਤਕੜੇ ਨੂੰ ਇਹਨੇ ਕੋਲ ਲੱਗਣਾ ਓਏ ਇਹਨੂੰ ਡੰਗਰਾਂ ਵਾਲੇ ਸਿੱਟੇ ਧੁੱਪ ਚ ਉਧਰ ਕੋਠੀ ਚ ਨਹੀਂ ਪਾਇਆ
कुछ खादा पींदे भी है कि नहीं ताया डेली बर्गर पिज़्ज़ा खाईदा यार बचा लो ओए मूर्खा ताही ता ये हाल होया इनू पिज़्ज़े बर्गर नहीं सरों दा साग मक्की दी रोटी दूध दही मक्खन क्या खाओ देखो कि मैं नौवर ना होंदा नाले पिज़्ज़ा बर्गर खवाउण नू ये बलैतों आया राइट बचा लो ए उमर बचण दी नहीं नाम जपण दी है बापू जी ओ भाई ये अपने आप नू बचाउण दी गल नहीं कर रहा ये तां कल्चर नू बचाउण दी गल कर रहा ਹੁਣ ਤਾਂ ਕਲਚਰ ਕਹਿਣਾ ਵੀ ਛੱਡ ਤੇ ਨੇ ਬਸ ਬਚਾ ਲੋ ਇਹੋ ਕਹੀ ਜਾਂਦਾ ਬਸ ਉਦੋਂ ਦੇ ਕਲਚਰ ਬਚਾਉਣ ਚ ਲੱਗੇ ਆ ਤਾਇਆ ਦੇਖ ਲੈ ਪਰਚੀਆਂ ਕੱਢਦੇ ਫਿਰਦੇ ਪਰ ਇੱਕ ਗੱਲ ਆ ਤਾਇਆ ਤੁਹਾਡੇ ਵਰਗੇ NRI ਭਰਾਵਾਂ ਦਾ ਸਾਥ ਹੋਣਾ ਚਾਹੀਦਾ ਫਿਰ ਸ਼ਾਇਦ ਵਿਰਸਾ ਬਚ ਜਾਏ ਵਿਰਸਾ ਪਰਚੀਆਂ ਕੱਟਣ ਨਾਲ ਨਹੀਂ ਬਚਦਾ ਸਾਂਭ ਸੰਭਾਲ ਨਾਲ ਬਚਦਾ ਬਚਾ ਲੋ ਇਹ ਦੇਖੀ ਸਰਦਾਰ ਜੀ ਇਕਾ ਕਹਿਲ ਜਾਲਾ ਬੇਨਾ ਇਧਰ ਆ ਹਾਂ ਇਕਰਾ ਕਹਿਲ ਜਾਲਾ ਮੋਹਨੀ ਬਿਲਕੁਲ ਠੀਕ ਬੋਲਾ ਤੂੰ ਤਾਂ ਬਹੁਤ ਚਲਾਕ ਬਾਰ ਹੈ ਹਾਂ ਇਕਾ ਨਾਮ ਤਾਂ ਮਾਲੂਮ ਹੋਣਾ ਕਾ ਬਾ ਇਕਰਾ ਕਹਿਲ ਜਾਲਾ ਭਾਲੂ ਨਹੀਂ ਰਹੇ ਭਾਲੂ ਰੇ ਭਾਲੂ ਨਹੀਂ ਭਾਲੂ ਕਹਤੇ ਹੈ ਰੇ लल्ला एक नाम जाना था ना नहीं जाना था ये जो है एक नाम है जाता कहा पहले हम चक्की क्या नहीं होंगे बिल्कुल सही बोले हैं और ये सब जो है ना ही है तुहार बिरसा और हमारे सरदार जी है ना वो संभाल के रखे है तुहार बिरसा चल ठीक है मैंने तो लगता खंडे वाले सरदार जी ने बिरसा आ की है ये जो है ना एक नाम वा चंदू बेबी आलू वाले परांठे बना के दई ये कौन भाषा में बात कर रहा है रे भोजपुरी में काहे नहीं बोलता अपना भाषा में ओ पुत भोजपुरी क्यों हुन जदों इन्होंने रहना ही इत्थे है बोलन दो पंजाबी आही तो मैं क्या क्या के थक गई कि लवी नु अंग्रेजी सीखन दो रहना तो उन्हें कनाडा चिया है ना छोटे मुरे सरंगे भी आंदा फायदा कोई ओ पुत मुहावरा गलत करी जाना है मैं सगे बीन हुंदी है चल तू तैयार हो आप शहर घूम के आने लवी तैयार हो जा चलिए मैं नहीं जानता थोड़े ना शहर शुरू घूमना मैं जाऊं मेरे दादू नाल घूमना पिंड क्या दादू अच्छा वैश निकल गया तेरे थोड़ा सी गल में चलो जो तो मैं तेरे किस्ते हम दासी ना आप दे दादी दे मोटियां दे बैठ के पहला जी गिरो दी पट्टी दे जागे दाने बनाने फिर चपड़े फिर उतो चले जाना साथ चले ਸੱਤ ਜਵਾਬਿਆਂ ਨੂੰ ਬਹੁਤ ਤੰਗ ਕਰਨਾ ਵੀ ਉੱਥੇ ਬੜੇ ਬੜੇ ਬੈਠੇ ਹੁੰਦੇ ਸੀ ਖਾਸ ਹੈ ਉੱਥੋਂ ਫਿਰ ਰਾਮ ਸਿੰਘ ਬਾਬੇ ਦੀ ਦੁਕਾਨ 'ਤੇ ਜਾ ਕੇ ਉੱਥੋਂ ਮਰੂੰਡਾ ਲੈ ਕੇ ਖਾਣਾ ਮਰੂੰਡਾ ਮਰੂੰਡਾ ਚੱਪ ਕੇ ਫਿਰ ਤੇਰੇ ਵਰਗੇ ਜਵਾਕਾਂ ਨਾਲ ਕਰਕੇ ਕੱਟ ਜਾ ਉਹਨਾਂ ਨੂੰ ਨਾਲ ਲੈ ਕੇ ਫਿਰ ਮੈਂ ਚਲਿਆ ਜਾਣਾ ਭਾਈ ਟੋਬੇ 'ਤੇ ਜਾ ਕੇ ਮੈਸਾਂ ਦੀਆਂ ਪੂਛਾਂ ਫੜ ਕੇ ਕਦੇ ਸਿੰਘ ਮਰੂੜੀ ਜਾਣੇ ਆਏ ਫੁਰ ਸਕੂਟਰ ਹੀ ਬਣਾ ਲੈਣਾ ਮੈਂ ਤਾਂ ਫਿਰ ਟੋਬੇ ਛਾਲਾ ਮਾਰ ਮਾਰ ਸਾਰੀ ਦਿਹਾੜੀ ਨਹਾਈ ਜਾਣਾ ਦਾਦੂ ਟੋਬਾ ਕੀ ਹੁੰਦਾ ਆ ਜਾ ਦਿਖਾ ਦੇਣਾ ਜੀ ਦਾਦੂ ਇੱਥੇ ਨਾ ਆਉਂਦੇ ਸੀ ਤੁਸੀਂ ਇੱਥੇ ਨੇੜੇ ਨਾ ਆਇਓ ਮੇਰੇ ਗੰਦੇ ਪੰਜਾਬ ਦਾ ਪਾਣੀ ਤਾਂ ਬਹੁਤ ਸਾਫ਼ ਸੁਥਰਾ ਹੁੰਦਾ ਸੀ ਕੀ ਹੋ ਗਿਆ ਇਹਨੂੰ ਡਿਊਜ ਮਿਨਰਲ ਵਾਟਰ ਪੀਓਗੇ ਭੱਜੇ ਤੋਂ ਨੇੜਾ ਰਗੜ ਜਾਂਦਾ ਜਿਹੜਾ ਪਾਣੀ ਦੀ ਪਿਆਸ ਲੱਗੀ ਹੈ ਥੱਕ ਗਏ ਹੋਏ ਲੈ ਉਹ ਐਂ ਕਾਤੇ ਕਰਦੀ ਐ ਤੁਰਦੀ ਥੱਕ ਗਈ ਤਾਂ ਕਰਦੀ ਆ ਯਾਰ ਹੁਣ ਤੂੰ ਥੱਕ ਗਈ ਤੇ ਮੇਰਾ ਕੀ ਕਸੂਰ ਹੈ ਤੁਹਾਡਾ ਕੋਈ ਕਸੂਰ ਨਹੀਂ ਕਸੂਰ ਤੁਹਾਨੂੰ ਜੰਮਣ ਵਾਲੇ ਦਾ ਹੈ ਜਿਹੜਿਆ ਅਖਟਾਰਾ ਖਰੀਦਿਆ ਹਟਾਓ ਤਾਰਾ ਘੜੂਰਣਾ ਕਿਹਨੂੰ ਵੀ ਤੋਂ ਵਧਾ ਦੀਏ ਰੇਸ ਗੁੱਸਾ ਕਰਦੀ ਆ ਇਹ ਚੱਲ ਪੁੱਤ ਚੱਲ ਮੇਰੇ ਬਾਪੂ ਦੀ ਮਸ਼ੂਕੇ ਉਹ ਕਾਕਾ ਇੱਥੇ ਇੱਕ ਪੱਠੀ ਹੁੰਦੀ ਸੀ ਦਾਣੇ ਭੁੰਨਣ ਵਾਲੀ ਪੱਠੀ ਭੁੱਠੀ ਦਾ ਹੈ ਨਹੀਂ ਪੱਠਾ ਇਹ ਲਾਉਣਾ ਪੱਠੀ ਭਾਲਦਾ ਜੂਟ ਪੌਪਕੋਰਨ ਖਾਏਗਾ ਓਏ ਫਿਰ ਨਿਆਣਾ ਬੜੀ ਜਾਣਾ ਅਜੇ ਤੂੰ ਫਿਰ ਡੱਫਲੀ ਲੈ ਫੜਾ ਲਈ ਚੱਕ ਪੌਪਕੋਰਨ
कनेडा तो मैं पॉपकॉर्न खाना ही है। मैं तेनों इतने गंदलों का साग कितों खा रहा छोटे। ओ हेलो छोटे की होंगे। सॉरी अंकल मुरुंडा दे चॉकलेट की है खानी है कुछ मीठा हो जाए खाला माड़ा जा खाला है ना करे कर खाला भुख लगी सी स्वाद है ना ठीक ही है मैनू भी भुख लगी माड़ी जी की भुख लगी सी खवा दें पूरा खा लो स्वाद आ बड़ा प्यार कर दिया आले अच्छा पुत साथ तेन ताशा खड़कनिया दिखावा बुढ़े बुढ़े बंदे एक दूजे भाभी दौर बना बना के ओ जेठ दौर बन बन के एक दूजे की खिचतू करते हैं बहुत नजारा आओ तू आ जा हुन टाइम किन्ना क लगू टाइम कड़े लगना है आ गया बस ओ दादू चलिए के होर कराने कुत्ते खानी ये साथ दिया रौनक किथे गईया कॉफी हाउस जब मैं छोटा हुंदा सी ना तां बेबे ने रोंदे नूं चुप कराउण वास्ते आटे दी चिड़ी फड़ा देनी ते ओह आटे दी चिड़ी हत्थ च फड़ के ऐं लगदा सी जिवें बेबे ने सारी दुनिया दी खुशियां मेरी मुट्ठी च फड़ा दियां हो अज अपने कोले कोठियां कारां सब कुछ रब ने बहुत खुशियां दित्तियां पर आटे दी चिड़ी वर्गी खुशी नहीं मिली एक गल तां है कई बार आपां वड्डियां खुशियां लभदे लभदे छोटियां खुशियां गवा लैंदे आं अज किन्ने टाइम बाद आपां इक दूजे नूं महसूस कीता अच्छा मैनू एक प्रॉमिस करो अज तो बाद असी वड्डियां खुशियां पिछे नहीं छोटियां खुशियां पिछे पर जांगे ठीक है जी जो होगा अरे दीदी जी हम तो लिट्टी चोखा बहुत याद आता है यहाँ साग खा खा कर तो ना पूरा देह ही हरिहर हो गया है ऊपर से ही ताड़ी बहुत बानो वाला मंजी हो वे ओ मंजे उते बैठी पया ओ बनिया नवाब होवे अपनी पंजाब होवे करदा शराब होवे नवाब साहब ए पंजाब थोड़ा कदों तो हो गया जदों से तुसी छड़ के चले गए जी एनू हाँ गुलाब हाँ जी असी तो पंजाब छड़ गए पर साडे पंजाब ने सानू नहीं छड़िया सानू भी बिहार नहीं छड़दा जी साडा ओ तू आया कर हुण गंडा कोई सुलूना सुलाना तो मंगा रेशमा हाँ। अरे इतना प्यार से काहे बोलता हो अब जा गंडे ले गया काहे तुहार हाथ टूट गया है का अरे हाथ तो ना है टूटल तुहार हाथ के खाए से स्वदवत दुगना हो जात है मम्मा गुलाब अंकल हुरे अपना देश छड़ के अपने पंजाब च क्यों आए ने ਪੁੱਤ ਜਿੱਥੋਂ ਦੇ ਆ ਉੱਥੇ ਗਰੀਬੀ ਬਹੁਤ ਆ ਇਹ ਵਿਚਾਰੇ ਰੋਜ਼ੀ ਰੋਟੀ ਲਈ ਪੰਜਾਬ ਆਏ ਮਤਲਬ ਆਪਣਾ ਪੰਜਾਬ ਅਮੀਰ ਹੈ ਹਾਂ ਬਹੁਤ ਅਮੀਰ ਹੈ ਦਾਦੂ ਆਪਾਂ ਅਮੀਰ ਹਾਂ ਹਾਂ ਪੁੱਤ ਆ ਦੇਖਦਾ ਐਡੀ ਵੱਡੀ ਹਵੇਲੀ ਜ਼ਮੀਨ ਜਾਇਦਾਦ ਨੌਕਰ ਚਾਕਰ ਇਹ ਸਭ ਕੁਝ ਅਮੀਰਾਂ ਕੋਲ ਹੀ ਹੁੰਦਾ ਫਿਰ ਆਪਾਂ ਕੈਨੇਡਾ ਕਿ ਡੋਕੇ ਲੈਣ ਗਏ ਸੀ ਦੱਸ ਦੋ ਇਹ ਲੀਜੀ ਥੈਂਕ ਯੂ ਵੈਲਕਮ ਕੈਨੇਡਾ ਹੋਂ
हेलो ओ सरपंच तां चंगी कीती यार साडे नाल ओ यार शगन सी अज भैण दा ओ दिमाग जो निकल गया यार माफ करी माफ करी ओ अज शगन भुल गया कल नू व्याह ते भी ना जाई यार तू लै ऐ किवें नहीं जाऊं घर दा व्याह है अपने सारा टब्बर लेके जाऊंगा उत्थे ओ मैं तैनू कह रहा तू जाई तां सही तेरी उत्थे इन्नी ज्यादा सेवा होनी है ना तेरे अगे पिछे भंभीरी वांगू घूमण गए सारी उम्र याद रखेगा व्याह नू हां चिंता ना कर चिंता ना ओ जावेंगा ना पक्का पक्का चंगा फिर सत श्री अकाल लो भाई खिच लो तैयारियां कल नू सारे परिवार ने आपां ने व्याह ते जाना सत वचन जी पंजाब दा पूरा कल्चर दिखावांगे आपां भी किवें भंगड़े पैंदे ने किते पैंदे ने लवी कर लै कुर्ता चादरा तैयार कल वास्ते ਵਾਹਿਗੁਰੂ ਸੱਚੇ ਪਾਤਸ਼ਾਹ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਾਣੀ ਸਵਾਦਾ ਭਲਾ ਕਰੇ ਮਾਤਿਆ ਵਾਹਿਗੁਰੂ ਸੱਚੇ ਪਾਤਸ਼ਾਹ ਸੱਚੇ ਪਾਤਸ਼ਾਹ ਤੂੰ ਹੀ ਤੂੰ ਤੇਰਾ ਹੀ ਆਸਰਾ ਬਾਬਾ ਜੀ ਮਾਫ਼ ਕਰੇ ਬੋਲੋ ਆ ਕੀ ਕੀਤਾ ਬੋਣੀ ਬੋਣੀ ਉਹ ਸ਼ਦਾਈਆ ਤੂੰ ਆਪ ਹੀ ਤਾਂ ਕਹਿੰਦਾ ਸੀ ਜਦੋਂ ਸ਼ੁਭ ਕੰਮ ਦੀ ਸ਼ੁਰੂਆਤ ਕਰਨੀ ਹੋਵੇ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਘਰ ਤੋਂ ਕਰਨੀ ਚਾਹੀਦੀ ਹੈ ਤੇ ਵਾਹਿਗੁਰੂ ਜੀ ਦਾ ਵੀ ਫਰਜ਼ ਬਣ ਜਾਂਦਾ ਹੈ ਉਹ ਵੀ ਸੱਭਿਆਚਾਰ ਮੇਲੇ 'ਚ ਥੋੜ੍ਹਾ ਜਿਹਾ ਯੋਗਦਾਨ ਪਾਵੇ ਉਹ ਮੈਂ ਆਏ ਨਹੀਂ ਸੀ ਕਿਹਾ ਇਹ ਯੋਗਦਾਨ ਪਾਉਣਾ ਸੀ ਚੱਜ ਨਾਲ ਪਾਉਂਦਾ ਬਾਬੇ ਨੇ ਕਿਹੜਾ ਮਨਾ ਕਰਨਾ ਸੀ ਤੂੰ ਫਿਰ ਮੈਨੂੰ ਪਹਿਲਾਂ ਦੱਸ ਜਿੱਥੇ ਮੈਂ 50 ਦੀ ਬੜਕਾਈ ਆ ਉੱਥੇ ਮੈਂ 100 ਦੀ ਕੱਟ ਦਿੰਦਾ ਉਹ ਐ ਨਹੀਂ ਕੱਟੀ ਦੀ ਮੂਰਖਾ ਪਰਚੀ ਮੈਂ ਦੱਸਦਾ ਕਿਵੇਂ ਕੱਟੀ ਦੀ ਆ ਚੱਲ ਮੇਰੇ ਨਾਲ ਮੰਦਰ ਉਹ ਨਹੀਂ ਐਨਆਰਆਈਆਂ ਦੇ ਯੈਸ ਉਹ ਤੂੰ ਬਹੁਤ ਮੱਛਰ ਦਾ ਉਧਰ ਜਾਣ ਨੂੰ ਲੱਭੂ ਓਏ ਹਾਂ ਨਾਲੇ ਤਾਂ ਕੈਨੇਡੀਅਨ ਕਰੰਸੀ ਲੈ ਕੇ ਆਵਾਂਗੇ ਨਾਲੇ ਦਰਸ਼ਨ ਕਰਾਂਗੇ ਓਏ ਛੇਤੀ ਚੱਲ ਕਿਹਾ ਸੀ ਨਾ ਕਿ ਜਦੋਂ ਵੀ ਕੋਈ ਮੈਰਿਜ ਹੋਊਗੀ ਤੁਹਾਡੇ ਪਸੰਦ ਦੇ ਕੱਪੜੇ ਜ਼ਰੂਰ ਪਾਊਂ ਹੁਣ ਤਾਂ ਖੁਸ਼ ਹੋ ਨਾ ਇੱਕ ਕਮੀ ਆ ਕੀ ਮੈਂ ਕਿਤੇ ਮੇਰੀ ਹੋਈ ਨਜ਼ਰ ਨਾ ਲੱਗ ਜੇ ਇੱਕ ਗੱਲ ਕਹਾਂ ਜਾਨ ਜੀ ਕਹੋ ਜੀ ਮੈਂ ਬਾਪੂ ਜੀ ਦੇ ਖਟਾਰੇ 'ਚ ਨਹੀਂ ਬਹਿਣਾ ਮਿੱਠੀ ਏ ਉਹ ਹੁਣ ਖਟਾਰਾ ਨਹੀਂ ਰਹੀ ਗੁਲਾਬ ਨੇ ਸਰਫ ਨਾ ਧੋਤੀ ਪਰ ਜੇ ਮੇਰੇ ਲੱਡੂ ਖਟਾਰਾ ਖਰਾਬ ਹੋਈ ਨਾ ਮੈਂ ਤੱਕਾ ਨਹੀਂ ਲਾਉਣਾ ਕਾਂਬਲੀਏ ਬਾਪੂ ਜੀ ਤੇ ਗੁਲਾਬ ਕਾਹਦੇ ਵਾਸਤੇ ਨੇ ਮੈਂ ਤਾਂ ਫੇਰ ਵੀ ਜੇ ਲੋੜ ਪਈ ਨੇੜੀ ਚੱਕ ਲਾਂਗੇ ਨਾ ਜੇ ਤੁਹਾਡੇ ਟਸ਼ਨੇ ਵਸ਼ਨੇ ਪੂਰੇ ਹੋ ਗਏ ਹੋਣ ਆਪਾਂ ਚੱਲੀਏ ਕਿ ਉਰੀ ਸੱਦ ਲਿਆ ਮੈਂ ਬਰਾਤ ਲਵੀ ਪੁੱਤ ਤੂੰ ਜਾ ਤੇਰੇ ਡੈਡ ਦੀ ਲਿਪਸਟਿਕ ਲਾਉਣੀ ਰਹਿ ਗਈ ਚਾਚਾ ਕਮਰੀਆ ਓਹੋ ਕਮਰੀਆ ਕਰੇਲਾ ਪਾਲਾ ਲੋਲੀ ਪਾਪ ਲਾਗੇ ਕਮਰੀਆ ਓ ਹੈਲੋ ਕਮਰੀਆ ਆ ਸਵੇਰੇ ਸਵੇਰੇ ਗੱਡੀ ਧੋਈ ਜਾਣਾ ਨਹੀਂ ਗੱਡੀ ਨੂੰ ਪਾਣੀ ਦੇ ਰਿਹਾ ਕੀ ਪਤਾ ਵੱਡੀ ਹੋ ਜਾਓ ਕਿੱਥੇ ਚੱਲੇ ਮਰਗ ਦੇ ਭੋਗ ਤੇ ਚੱਲੇ ਤੂੰ ਜਾਣਾ ਅੱਛਾ ਅੱਛਾ ਭੰਗੜਾ ਪਾਉਣ ਚੱਲੇ ਮਰਗ ਤੇ ਕੀ ਮਤਲਬ
ਆਹ ਦੇਖ ਸਾਰਾ ਟੱਬਰ ਦਾ ਪੰਮੀ ਮਲ ਬਣਿਆ ਫਿਰਦਾ ਸਾਫ ਇਹ ਤਾਂ ਸੱਚੀ ਬੀਨ ਬਾਜੀ ਵਾਲੇ ਬਣੇ ਫਿਰਦੇ ਨੇ ਓਏ ਆ ਵੀ ਸ਼ੇਰੋ ਕਿਵੇਂ ਹੋਣਾ ਹੋਇਆ ਲੰਘ ਰਿਹਾ ਸੀ ਇਧਰ ਦੀ ਮੈਂ ਕਿਹਾ ਤਾਏ ਦੇ ਦਰਸ਼ਨ ਕਰ ਚਲੀਏ ਦਰਸ਼ਨ ਕਰਨ ਨੂੰ ਤਾਇਆ ਭੈਰੋ ਨਾਥ ਪਸੇ ਹਟ ਨਾ ਆ ਜਾ ਮੂੰਹ ਚਾਹ ਚਾਰ ਕੇ ਮੇਲਾ ਕਰਾਉਣ ਲੱਗੇ ਆ ਪਰਚੀ ਜੀ ਘਟਾਉਣੀ ਸੀ ਆਹੋ ਮੇਲਾ ਕਰਾਉਣਾ ਨੇ ਵੱਡੇ ਜਗਦੇਵ ਜਸਵਾਲ ਨੇ ਭਾਜੋ ਇਤੋਂ ਤੁਸੀਂ ਤਾਂ ਕੱਪੜੇ ਪਾ ਲਓ ਜੀ ਕਿਉਂ ਆ ਕੱਪੜੇ ਨਹੀਂ ਕਲਚਰ ਹੈ ਆਪਣਾ ਕੱਪੜੇ ਤਾਂ ਹੈਗੇ ਜੀ ਪਰ ਲੱਗੀ ਹਵੇਲੀ ਵਾਲੇ ਪੁਤਲੇ 'ਚ ਜਾਂਦੇ ਹੋ ਉਹ ਇੱਕ ਦਿਨ ਤੱਪ ਵਾਂਗੂ ਕਾਲ ਜੂ ਜਵਾਨੀ ਤੇਰੀ ਉੱਡ ਜੂ ਕਪੂਰ ਵਾਂਗੂ ਰੰਗ ਬੱਲੀਏ ਨਹੀਂ ਆਜਾ ਮਿੱਤਰਾਂ ਦੀ ਆਹੇ ਆਹੇ ਮਿੱਤਰਾਂ ਦੀ ਗੰਗ ਵਿੱਚ ਗੰਗ ਬੱਲੀਏ ਨਹੀਂ ਆਜਾ ਮਿੱਤਰਾਂ ਦੀ ਲੇਟ ਹੋ ਉਹ ਜੁੱਤੀ ਝਾੜ ਕੇ ਚੜੀ ਮੁਟਿਆਰੇ ਨੀ ਗੱਡੀਆਂ ਛਕੀਨ ਜੱਟ ਦੇ ਮਿੱਟੀ ਤਾਂ ਮੇਰੀ ਜੁੱਤੀ ਨਾਲ ਵੀ ਬਹੁਤ ਲੱਗੀ ਹੈ ਝਾੜਾ ਤੁਸੀਂ ਤਾਂ ਮਾਲਕ ਹੋ ਤੁਸੀਂ ਤਾਂ ਗੰਦੀ ਨਾਲ ਵੀ ਬੈਠ ਸਕਦੇ ਹੋ ਬੈਠੋ ਬੈਠੋ ਹਾਂਜੀ ਬਹਿ ਜਾਓ ਮਾਰਲਾ ਤਾਂ ਥੱਲੇ ਟਿਆ ਪਿਆ ਗੁਲਾਬ ਪਾ ਗਿਆ ਬਈ ਉਤਰੋ ਸਤਿ ਸ੍ਰੀ ਅਕਾਲ ਜੀ ਲੱਭੇ ਓਏ ਹਾਂ ਇੱਕ ਗੱਲ ਕਹਾਂ ਇਸ ਲੰਗੂਰ ਕੋਲ ਅੰਗੂਰ ਜੱਚਦਾ ਬਹੁਤ ਹੋਵੇ ਗੁਲਾਬ ਕਿਤੇ ਵਿਆਹ ਹੋ ਤਾਂ ਨੀ ਹਟਿਆ ਕੋਈ ਦੀਂਦਾ ਵੀ ਨਹੀਂ ਨਹੀਂ ਜੀ ਟੈਂਟ ਵਾਲੀਆਂ ਕੁਰਸੀਆਂ ਤਾਂ ਇੱਥੇ ਪਈਆਂ ਖੜਾ ਕੀ ਕਰਦੇ ਪਤਾ ਕਰ ਇੱਕ ਮਿੰਟ ਜੀ ਮੈਂ ਪਤਾ ਕਰਕੇ ਆਵਾਂ छपरा जिला अरोवा राजघाट राजघाट हाँ अरे ओने तो हमरा ससुरार बा मुकेर मुकेर के कराई हाँ ललका मूर्ति वाला महेंद्र के हाँ अरे वो है तो हमार ससुर बा दादू एक गल्ला की करते है तू पिंकिया का कुटुंब आ रहा है सुमितवा के अरे फिर तो हमने साडू निकल गई नहीं ओए क्यों जफियां पाई जाना सानू भी दस दे साडू निकल गए ओ की निकल गई मेरा साडू लादा जी रिश्तेदारी निकल आई पढ़ के भैया इन चनिया कौन बा ना चनिया नहीं खान हमार मालक बारन कनाडा से आयल बारन बड़का भैया हमरा मालक भी 10 साल से कनाडा रहिन रहिन मत बल तुम हुन ब्याह ते जावेगा के इथे दे मैं तन्नू मिलनी वाला कंबल उ सब तो ठीक बा हां शादी कहुआ बा बाहर मैरिज पैलेस बा में ओ यार आप दी पकाई बाद च मार ली पहला ब्याह दा तो दस दे किथे अरे बाहर मैरिज पैलेस बा में हां किथे बाहर है जी मैरिज पैलेस दे विच ब्याह ओ पीछे बुढ़ा गतका खेडी जांदा कौन है ओ ਮੈਨੂੰ ਲੱਗਦੀ ਹੈ ਲੱਗਦਾ ਤੇ ਜਿੱਦਾਂ ਭਲੇ ਵੇਲੇ 'ਚ ਤਿੰਨ ਕੀਲੇ ਵੇਚ ਕੇ ਲਿਆਂਦੀ ਸੀ ਚਲੋ ਤੁਸੀਂ ਜਾਓ ਜੀ ਤੁਸੀਂ ਤਾਂ ਕਰਾਓ ਲਾਪਾ ਮੈਂ ਲਾ ਕੇ ਆ ਜਾਣਾ ਜੀ ਗੱਡੀ ਤੁਸੀਂ ਚਲੋ ਤੁਹਾਡੇ ਬਾਪੂ ਦੇ ਖਟਾਰਾ ਨੇ ਜਲੂਸ ਖੜਾ ਕੇ ਰੱਖਿਆ ਤਾਂ ਤੱਤੀ ਬਹੁਤ ਚੱਲਦੀਆਂ ਗਲਤਾਂ ਸੁਣ ਲਾ ਓਏ ਐਂ ਕਾਤੇ ਕਰਦੀਆਂ ਆ ਹੁੰਦੇ ਆ ਪੰਜਾਬ ਦੇ ਵਿਆਹ ਉਹ ਆ ਕੋਨੇ ਰੰਗ ਬਰੰਗੇ ਜੀ ਆਪਣੇ ਨਾਲ ਦੀ ਲੱਗਦੇ ਨੇ ਆ ਪੁੱਛੀਏ ਖੈਰ ਰੁਕੋ ਓਏ ਕਿੱਧਰ ਕਿੱਧਰ ਚੱਲੇ ਆ ਵਿਆਹ ਤੇ ਚੱਲੇ ਆ ਦਿੰਦਾ ਨੀ ਮੁੰਡਾ ਭੰਗੜਾ ਪਾਈ ਜਾਂਦਾ ਉਹ ਵਿਆਹ ਹਲੇ ਸ਼ੁਰੂ ਹੋਇਆ ਫੇਰ ਲੈ ਜਿਓ ਵਧਾਈ ਚਲੋ ਵਧਾਈ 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 ਪੰਜਾਬ ਸੱਭਿਆਚਾਰ ਗਰੁੱਪ ਵੱਲੋਂ ਆਪ ਸਭ ਨੂੰ ਵਧਾਈ ਓਏ ਆਪ ਵੀ ਭੌਂਕੀ ਜਾਏਗਾ ਜਾਂ ਕੁੜੀਆਂ ਵੀ ਬੁਲਾਏਗਾ ਬਸ ਵੀਰ ਜੀ ਚੰਦ ਮਿੰਟ ਦਿਓ ਚੰਦਾ ਮਿੰਟਾਂ ਦੇ ਵਿੱਚ ਪੰਜਾਬ ਸੱਭਿਆਚਾਰ ਗਰੁੱਪ ਦਾ ਪੂਰਾ ਟੱਬਰ ਤੁਹਾਡੇ ਵਿਚਕਾਰ ਪਹੁੰਚਣ ਵਾਲਾ ਜੀ ਨਾ ਸਾਰੇ ਟੱਬਰ ਨੇ ਇੱਕੋ ਹੀ ਪੇਸ਼ਾ ਫੜਿਆ ਓਏ ਉਹ ਘੱਟੋ ਘੱਟਾ ਜਵਾਕ ਨੂੰ ਤਾਂ ਬਖਸ਼ ਦਿੰਦੇ ਤੂੰ ਕਹਿਣਾ ਕਿ ਜਾਣਾ ਓਏ ਢੋਲਕੀ ਕਿੱਥੇ ਹੈ ਢੋਲਕੀ ਰਹਿਣ ਦਿਓ ਯਾਰ ਢੋਲਕੀ ਤੋਂ ਬਿਨਾਂ ਹੀ ਆ ਜਾਓ ਨਹੀਂ ਤਾਂ ਇਹਨਾਂ ਨੇ ਮੇਰਾ ਧਾਮਾ ਪਾੜ ਦੇਣਾ
ਟਿੱਕੀਆਂ ਲੈ ਮਾਂ ਭੱਜ ਕੇ ਸਾਨੂੰ ਸਮਝਦਾ ਗਿਆ ਓਏ ਮੈਂ ਤੁਹਾਨੂੰ ਜੀ ਕੁਛ ਨਹੀਂ ਸਮਝਦਾ ਥੱਪੜ ਦਾ ਨਾ ਮਾਰੋ ਚੰਦ ਮਿੰਟ ਦੇ ਦੋ ਓਏ ਚੰਦ ਮਿੰਟ ਆਪਣੇ ਛੇਤੀ ਪੂਰੇ ਕਰ ਲੈ ਨਹੀਂ ਤਾਂ ਮੈਂ ਤੈਨੂੰ ਪੂਰਾ ਕਰ ਦੂੰ ਗੋਲੀ ਨਾ ਚਲਾਇਓ ਗੋਲੀ ਨਾ ਚਲਾਇਓ ਬਾਜੀ ਬਚ ਜਾਂਦੀ ਹੁੰਦੀ ਹੈ ਬਸ ਆਉਂਦੀ ਹੁਣੇ ਜੀ ਵੈਸੇ ਮੌਸਮ ਕਮਾਲ ਦਾ ਇਸ ਵਾਰੀ ਬਹੁਤ ਫਰਕ ਪੈ ਗਿਆ ਪਹਿਲਾਂ ਨਾਲ ਪਰ ਥੋੜੀ ਗਰਮੀ ਹੈ ਨਾ ਤੁਸੀਂ ਕਿਵੇਂ ਇੱਥੇ ਪੰਗਤ ਬਣਾ ਕੇ ਬਹਿ ਗਏ ਅੰਦਰ ਟੇਬਲ ਲੱਗੇ ਹੋਏ ਉੱਥੇ ਬੈਠ ਕੇ ਖਾਵਾਂਗੇ ਇੱਥੇ ਚੰਗਾ ਲੱਗਦਾ ਉਹ ਵੀਰ ਜੀ ਅੰਦਰ ਨਹੀਂ ਜਾਂਦੇ ਰਹੇ ਕੌਣ ਰੋਕਦਾ ਆ ਵੀਰ ਜੀ ਓਏ ਦੇਰ ਬਿਤਵੀ ਕਿਵੇਂ ਰੋਕਿਆ ਤੂੰ ਜੀ ਸਰਦਾਰ ਜੀ ਆ ਜਾਓ ਆਓ ਜੀ ਪੰਜਾਬ 'ਚ ਮੇਰੇ ਅੰਦਰ ਕੌਣ ਰੁਕ ਜੂ ਤੁਹਾਨੂੰ ਚਲੋ ਆਓ ਆ ਜਾਓ ਲਓ ਜੀ ਪੇਸ਼ ਹੈ ਹੁਸਨਾਂ ਦੀ ਮਲਕਾ ਠੁਮਕਿਆਂ ਦੀ ਰਾਣੀ ਜਿਸ ਦੇ ਠੁਮਕਿਆਂ ਨੇ ਸਾਰੇ ਪੰਜਾਬ ਨੂੰ ਪਾਗਲ ਕੀਤਾ ਹੋਇਆ ਹੈ ਮੇਰੀ ਮੁਰਾਦ ਮਿਸ ਪ੍ਰੀਤੀ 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 ਉਹ ਕਿੱਥੇ ਮਰ ਗਈ ਤੇਰੀ ਪ੍ਰੀਤੀ ਬਸ ਭਾਜੀ ਚੰਦ ਮਿੰਟ ਸਾਲਿਆ ਫੇਰ ਚੰਦ ਮਿੰਟ ਬਸ ਭਾਜੀ ਗੇਟ ਦੇ ਜੀ ਗਰੁੱਪ ਚੇਂਜ ਕਰਤਾ ਵਾ ਉਹ ਮੈਂ ਕਾਹਨੂੰ ਕੀਤਾ ਬਾਈ ਇਹ ਤਾਂ ਆਪਣੇ ਆਪ ਹੀ ਹੋ ਗਿਆ ਚਲੋ ਜੀ ਫਿਰ ਮੈਂ ਕੁਛ ਖਾਇਆ ਵਾ ਤੁਸੀਂ ਤਾਂ ਝਟਕਾ ਵੀ ਖਾ ਲਿਆ ਸੀ ਮੈਂ ਤਾਂ ਅੱਜ ਤੱਕ ਨਿਰਣੇ ਕੱਢ ਗਈ ਹਾਂ ਠੀਕ ਹੈ ਜੀ ਇੱਥੇ ਤਾਂ ਨਹੀਂ ਸਿਆਣ ਦਾ ਬਾਪੂ ਕੋਈ ਓਏ ਪੁੱਤ ਇੱਕ ਵਾਰੀ ਮਾੜਾ ਜਿਹਾ ਸਿਆਣ ਲੈਣ ਦੇ ਫਿਰ ਦੇਖੀ ਮਗਰ ਮੂਹਰੇ ਕਿਵੇਂ ਭੁਮੀਰੀ ਵਾਂਗੂ ਘੁੰਮਦੇ ਆ ਲੈ ਲੈ ਵੈਲਕਮ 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 ਨਾ ਜਨਾਬ ਇੰਨੀ ਲੇਟ ਹੋ ਗਏ ਆ ਕਿੱਧਰ ਚਲੇ ਗਏ ਸੀ ਪੁੱਤ ਪਹਿਲਾਂ ਉਧਰ ਨਾ ਮਾੜਾ ਜਿਹਾ ਘਰ ਚਲੇ ਗਏ ਸੀ ਨਾ ਘਰੇ ਡੋਕੇ ਲੈਣ ਗਏ ਸੀ ਉਹ ਵਿਆਹ ਤਾਂ ਇੱਥੇ ਹੈ ਨਾਲੇ ਕੁੜੀ ਇੱਕੋ ਹੀ ਹੈ ਜਦੋਂ ਮੁੰਡਾ ਇੱਕ ਕੁੜੀ ਵੀ ਇੱਕੋ ਹੀ ਹੋਊ ਹੈ ਬਾਈ ਪੈਸੇ ਯਾਰ ਪੰਜਾ ਦੇ ਲੈ ਲਏ ਇਹਨਾਂ ਨੇ ਹੋਰ ਸਰਪੰਚ ਰਿਹਾ ਨੀ ਦੇਰ ਪਿੰਡ ਦਾ ਮਾਨ ਸਨਮਾਨ ਕਰਨਗੇ ਆਜਾ ਲੇਟ ਹੋ ਗਏ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਰੇਡੀਓ ਦੀ ਥਾਂ ਤੇ ਓਏ ਡੀਜੇ ਮੇਰਾ ਨਾਮ ਵੀ ਲੈ ਦੀ ਲੈਕਚਰ ਦੇਣ ਲੱਗ ਗਿਆ ਹੁਣ ਤੂੰ ਦੱਸ ਸਰਪੰਚ ਚ ਖੜਾ ਹੋਣਾ ਇੱਥੇ ਬਾਣ ਦੇ ਮੰਜਿਆਂ ਦੀ ਥਾਂ ਤੇ ਸੋਹਣੇ ਸੋਹਣੇ ਸੋਫਾ ਸੈੱਟ ਓਏ ਮੇਰਾ ਨਾਂ ਵੀ ਲੈ ਦੇ ਚੁੱਪ ਕਰ ਓਏ ਤੇ ਪਿੰਡ ਦੀਆਂ ਧਰਮਸ਼ਾਲਾ ਦੀ ਥਾਂ ਤੇ ਆ ਮਹਿਲ ਵਰਗਾ ਮੈਰਿਜ ਪੈਲੇਸ ਸੱਚੀ ਸੱਚ ਪੁੱਛੋ ਤਾਂ ਆ ਸਾਰਾ ਕੁਝ ਦੇਖ ਕੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਗੱਲ ਸੁਣ ਓਏ ਕੁਝੀਆਂ ਨੇ ਵੈਨ ਪਾਉਣੇ ਬੰਦ ਕਰ ਚੱਲ ਡਾਂਸ ਸ਼ੁਰੂ ਕਰਨੀ ਚਲਾਵਾਂ ਗੋਲੀ ਕੀ ਮਤਲਬ ਉਹ ਮਤਲਬ ਨੱਚੋ ਕਿਉਂ ਓ ਯਾਰੀ ਨਾਲ ਜਿਨ੍ਹਾਂ ਦੇ ਪੱਕੀ ਸਾਰੇ ਫਿਰਦੇ ਅਸਲੇ ਚੱਕੀ ਓ ਯਾਰੀ ਨਾਲ ਜਿਨ੍ਹਾਂ ਦੇ ਪੱਕੀ ਸਾਰੇ ਫਿਰਦੇ ਅਸਲੇ ਚੱਕੀ ਗੁੱਸਾ ਰਿਹਾ ਸੁਭਾ ਕੁੜੇ ਓ ਤੁਸੀਂ ਨੱਚੋ ਆ ਕੀ ਮੈਨੂੰ ਲੱਗਦਾ ਮੇਰੇ ਵਾਲਾ ਬੰਦਾ ਸਹੀ ਨਿਕਲਿਆ ਇਹ ਤਾਂ ਸੱਚੋ ਹੀ ਨੱਚਣੀਆਂ ਹੈ ਉਹ ਬੁੜੇ ਨੇ ਕਿਤੇ ਸਰੀ ਚਾਰ ਕੈਸਟਰ ਇੱਥੇ ਨਹੀਂ ਖੋਲ ਰੱਖਿਆ ਕਿਤੇ ਸਾਈ ਉੱਥੋਂ ਹੀ ਫੜ ਕੇ ਲੈ ਆਉਂ ਉਹ ਹਟ ਜਾਓ ਬਾਬਾ ਦੇ ਦੇ ਓਏ ਛੱਡ ਦੇ ਉਹ ਨੋਟ ਛੱਡ ਦੇ ਨੋਟ ਬਾਬਾ ਛੱਡ ਦੇ ਮੈਂ ਤੈਨੂੰ ਕਿਹਾ ਨੋਟ ਛੱਡ ਦੇ ਬਾਬਾ ਨੋਟ ਛੱਡ ਦੇ ਪਾੜ ਜੂ ਮੈਂ ਤੈਨੂੰ ਦੱਸਦੀ ਗੱਲ ਮੈਨੂੰ ਲੱਗਦਾ ਇਹਨੇ ਆਹੀ ਸੱਭਿਆਚਾਰ ਸਾਂਭਿਆ ਉੱਥੇ ਵੀ ਕਿਤੇ ਹੁਣ ਇਹ ਨਾ ਗਾਉਣ ਲੱਗ ਜੇ ਆ ਬੈਠ ਬੁੜੇ ਦੇ ਟਾਂਗੇ ਤੇ ਤੈਨੂੰ ਸ਼ੈਰ ਕਰਾਵਾਂ ਨੀ ਜੇ ਮੈਨੂੰ ਪਹਿਲਾਂ ਦੱਸ ਦਿੰਦੇ ਵੀ ਇੱਥੇ ਆ ਕੇ ਨੱਚਣਾ ਮੈਂ ਘਰੋਂ ਇੱਕ ਮੁੰਡਾ ਪੈਸੇ ਚੱਕਣ ਵਾਲਾ ਨਾ ਲੈ ਆਉਂਦਾ ਦੇਖ ਕਿੰਨੀ ਰਕਮ ਖਰਾਬ ਹੋ ਰਹੀ ਹੈ ਨੱਚਣਗੇ ਸੈਡ ਸੌਂਗ ਬੰਦ ਕਰੋ ਬੰਦ ਕਰੋ
ਸੈਡ ਸੌਂਗ ਲੈਣ ਵਾਸਤੇ ਸੈਡ ਸੌਂਗ ਹੈ ਨਹੀਂ ਭਾਜੀ ਸੈਡ ਸੌਂਗ ਹੈ ਨਹੀਂ ਜੱਟ ਗਾਊ ਚਿੱਠੀਏ ਨੀ ਚਿੱਠੀਏ ਨੀ ਹੰਝੂਆਂ ਨਾ ਲਿਖੀਏ ਚਿੱਠੀਏ ਨੀ ਚਿੱਠੀਏ ਹੰਝੂਆਂ ਨਾ ਬੀਟ ਸੌਂਗ ਲਾ ਯਾਰ ਆ ਕਿਹਨੇ ਕਿਆ ਬੀਟ ਕਰਾਲੀ ਬੇਇੱਜ਼ਤੀ ਜੇ ਮੈਂ ਚੀਚਾ ਹੁੰਦਾ ਇੱਕ ਤਾਂ ਮੇਰਾ ਸਾਲਾ ਠੋਕਿਆ ਹੁੰਦਾ ਕਿਆ ਫੇਰ ਠੋਕਾਂ ਠੋਕ ਦੇ ਸੁਚੇਲਾ ਸੁਚੇਲਾ ਗੁਲਾਬ ਸਿਆ ਬਚਾ ਲੈ ਇਹਨਾਂ ਨੂੰ ਕਿਤੇ ਇਹ ਨਾ ਹੋਵੇ ਸਟੇਜ 'ਤੇ ਸਾਰਾ ਟੱਬਰ ਸ਼ਹੀਦੀਆਂ ਭਾਜੇ ਭੱਜ ਲੈ ਐਂ ਕਾਹਤੋਂ ਕਰਦੀਆਂ ਸਾਰੇ ਵਿਆਹ 'ਚ ਜਲੂਸ ਨਿਕਲ ਗਿਆ ਤਾਂ ਕਰਦੀਆਂ ਇੰਨੀਆਂ ਬੰਦੂਕਾਂ ਤਾਂ ਬਾਰਡਰ 'ਤੇ ਨਹੀਂ ਹੁੰਦੀਆਂ ਜਿੰਨੀਆਂ ਫੁਕਰੇ ਵਿਆਹ 'ਚ ਚੱਕੀ ਫਿਰਦੇ ਸੀ ਜਲੂਸ ਖੜਾਦਾ ਹੋਰ ਤਾਂ ਹੋਰ ਉੱਥੇ ਬੁੱਢੇ ਵੀ ਅੱਖਾਂ ਮਾਰਦੇ ਸੀ ਯਾਰ ਐਂ ਕਾਹਤੋਂ ਕਰਦੀਆਂ ਮੇਰਾ ਇਹ 'ਚ ਕੀ ਕਸੂਰ ਹੈ ਨਹੀਂ ਨਹੀਂ ਕਸੂਰ ਤੁਹਾਡਾ ਨਹੀਂ ਤੁਹਾਨੂੰ ਜੰਮਣ ਵਾਲੇ ਦਾ ਹੈ ਜੋ ਸਾਨੂੰ ਇੱਥੇ ਲੈ ਕੇ ਆਇਆ ਉਹ ਖੜ ਜਾ ਤਮਲ ਕੇ ਬਾਲੀ ਕਾਲ ਕਰਦੀਆਂ ਹੌਲੀ ਤੁਰਲਾ ਪੀਟੀ ਊਸ਼ਾ ਵੱਜੇਗੀ ਕਾਸੇ 'ਚ ਉਹ ਯਾਰ ਆਪਣਾ ਜਵਾਕ ਰੋਲ ਦੂ ਮੇਰੀ ਗੱਲ ਸੁਣ ਲੈ ਫਿਕਰ ਨਾ ਕਰੋ ਆ ਜਾ ਲੈਟਸ ਗੋ ਜਵਾਕ ਵੀ ਮੈਂ ਨਾਲ ਹੀ ਲੈ ਕੇ ਜਾ ਰਹੀ ਹਾਂ ਸ਼ਰਾਬੀਆਂ ਨੇ ਮਾਰ ਮਾਰ ਠੁਮਕੇ ਮੇਰੇ ਪਾਸੇ ਪੰਤੇ ਮੈਨੂੰ ਨਾ ਰੋਕੇ ਹੁਣ ਮੰਨ ਲਈ ਦੀ ਹੁੰਦੀ ਹੈ ਕਿਸੇ ਦੀ ਮੈਂ ਜਾ ਰਹੀ ਹਾਂ ਉਹ ਟੰਗਾ ਤੇ ਜਾਣਾ ਲੀੜੇ ਦਾ ਬਦਲਾ ਕਿਉਂ ਜਲੂਸ ਕਢਾ ਕਿਉਂ ਕਿਉਂ ਬਦਲਾ ਪਿੰਡ ਵਾਲਿਆਂ ਨੂੰ ਵੀ ਤਾਂ ਪਤਾ ਚੱਲੇ ਕਿੰਨੇ ਦਾ ਕਲਚਰ ਕੈਨੇਡਾ ਜਾ ਰਿਹਾ ਉਹ ਮੰਨੀ ਨਹੀਂ ਹੁੰਦੀ ਆ ਉਹ ਯਾਰ ਤੂੰ ਸਮਝਾ ਉਹਦੀ ਮਾਂ ਨੂੰ ਉਹ ਤੁਹਾਡੇ ਚੱਕਰ 'ਚ ਮਾਂ ਨਹੀਂ ਮਰਾਉਣੀ ਮੈਂ ਆਪਦੀ ਦੈਟਸ ਰਾਈਟ ਲੈਟਸ ਗੋ ਉਹ ਉਹ ਚਾਰਜਰ ਚੱਕ ਲਿਆ ਸੀ ਉਹ ਰਾਤ ਭੁੱਖ ਲੱਗੂ ਪਰੌਂਠੇ ਬੰਨਦੇ ਆ ਹਾਂਜੀ ਹੁਣ ਤੁਸੀਂ ਵੀ ਕੁਛ ਕਹਿਣਾ ਕੁਛ ਬੰਦੇ ਗਲਤ ਹੋਣ ਨਾਲ ਸਾਰਾ ਪੰਜਾਬ ਗਲਤ ਨਹੀਂ ਹੋ ਸਕਦਾ ਤੇ ਕੁਛ ਬੰਦੇ ਸਹੀ ਹੋਣ ਨਾਲ ਸਾਰਾ ਪੰਜਾਬ ਵੀ ਸਹੀ ਨਹੀਂ ਹੋ ਸਕਦਾ ਬਾਪੂ ਜੀ ਦੇਖੋ ਸ਼ਰਤ ਮੁਤਾਬਕ ਜੇ ਬਹੁਤ ਦਿਨ ਬਾਕੀ ਨੇ ਤੇ ਪੰਜਾਬ 'ਚ ਚੰਗਾ ਵੀ ਬਹੁਤ ਕੁਛ ਬਾਕੀ ਹੈ ਬਾਕੀ ਚੱਲ ਹੁਣ ਕਿਉਂ ਫਾਇਰਿੰਗ ਕਰੀ ਜਾਂਦਾ ਲਵੀ ਉੱਠ ਪੁੱਤ ਤੈਨੂੰ ਜਾਮਣਾ ਤੇ ਅਮਰੂਦ ਖਵਾ ਕੇ ਲਿਆਵਾਂ ਉਹ ਦਾਦੂ ਪਹਿਲਾਂ ਹੀ ਮਰੂੰਡਾ ਤੇ ਪੱਠੀ ਵਾਲੇ ਦਾਣੇ ਖਵਾ ਖਵਾ ਕੇ ਮੈਨੂੰ ਰਜਾਤਾ ਹੋਰ ਨਾ ਕਿਤੇ ਜਾਮਣਾ ਤੇ ਅਮਰੂਦ ਖਵਾ ਕੇ ਢਿੱਡ ਦੁਖਣ ਲਾ ਦਿਓ ਮੈਨੂੰ ਸੌਣ ਦਿਓ ਇਧਰ ਨਹੀਂ ਦੁਖਦਾ ਤੇਰਾ ਢਿੱਡ ਓਏ ਗੁਲਾਬ ਹਾਂਜੀ ਤੂੰ ਵੀ ਚੱਲ ਬਾਜੀਆ ਲੱਲੇ ਪੈਰ ਲਾਇਆ ਬੋਲ ਵਾਲੀ ਲੈਨ ਰਹਿ ਗਈ ਤੂੰ ਹੁਣ ਕਹਿ ਰਹੀ ਅਧਿਆਪਕ ਬਣ ਕੇ ਬਹਿ ਗਿਆ ਮੇਰੇ ਪੋਤੇ ਨੂੰ ਜਾਮਣਾ ਦੇ ਅਮਰੂਦ ਖਵਾਉਣੇ ਆ ਤੂੰ ਤਾਂ ਕਿਤੇ ਚੀਕੂ ਨਾ ਖਵਾ ਲਿਆ ਇਹਨੂੰ ਇਹ ਕਰਾਉ ਨਿਰਨੇ ਕਾਲਜ ਵਿੱਚ ਭੇਜਤੇ
ਰੱਖੀਏ ਖਾ ਆ ਲਿਆ ਕੁਛ ਖਾਣ ਨੂੰ ਦੇ ਯਾਰ ਚਾਵਲ ਬਣਾਵਤ ਰਹਨ ਜੀ ਐੜਾ ਈੜੀ ਹਾਲੇ ਸੱਸਾ ਹਾ ਹਾ ਚੌਲਾਂ ਤੋਂ ਉੱਪਰ ਨਾ ਉੱਠਿਓ ਉਹ ਸਾਗ ਤੋਂ ਉੱਪਰ ਨਹੀਂ ਉੱਠਦੇ ਤੂੰ ਚੌਲਾਂ ਤੋਂ ਅੱਛਾ ਹਾਂ ਆ ਜਾਮਣਾ ਤੋਤਾ ਹੀ ਨਾ ਟੁੱਕ ਜਾਣ ਜੀ ਕਿਤੇ ਗਿੜਕੇ ਹੀ ਰਹਿ ਜਾਣ ਪੱਲੇ ਚਲੋ ਚੱਲੀਏ ਉੱਠੋ ਜੀ ਚਾਹ ਪੀਓ ਜਿੰਨੀ ਸੋਹਣੀ ਅੱਜ ਲੱਗ ਰਹੀ ਹੈ ਨਾ ਇੰਨੀ ਤਾਂ ਵਿਆਹ ਵਾਲੇ ਦਿਨ ਵੀ ਨਹੀਂ ਸੀ ਲੱਗਦੀ ਮਿੱਠਾ ਚੈੱਕ ਕਰ ਲਓ ਜਾਂਦੀ ਜਾਂਦੀ ਦੋ ਫੂਕਾਂ ਮਾਰ ਦੀ ਮਿੱਠੀ ਤਾਂ ਆਪੇ ਹੋ ਜੂ ਓ ਹੈਲੋ ਹੈਲੋ ਮੰਮੀ ਯਾ ਤਾਂ ਆਪਣਾ ਮੰਜਾ ਕੋਠੀ ਤੇ ਡਾਲਿਆ ਕਰੋ ਯਾ ਮੇਰਾ ਬਾਹਰ ਬੀਚ ਡਾ ਦਿਆ ਕਰੋ ਮੈਂ ਤਾਂ ਹਾਲ ਅੱਛਣ ਜੇ ਦੇਖੇ ਨਹੀਂ ਜਾਂਦੇ ਜਾ ਜਾ ਨਾ ਜਾ ਕੇ ਹਾਂ ਮੈਂ ਤਾਂ ਨਾਲੋ ਦਾਦੂ ਨਾਲ ਜਾ ਕੇ ਮੋਟਰ ਤੇ ਤੁਸੀਂ ਡਾਲੋ ਜਿੱਥੇ ਡਾਉਣਾ ਮੰਜਾ ਚੱਲੀਏ ਫਿਰ ਮੋਟਰ ਤੇ ਮੁੱਕਾ ਮਾਰਾਂ ਅੱਖ ਮਾਰ ਜਾ ਹਾਏ ਓਏ ਕੁਝ ਹੋਰ ਕਿਉਂ ਨਹੀਂ ਮੰਗਿਆ ਅੱਜ ਕਮਲਿਆ ਅੰਨ ਵਾਲੀ ਥਾਂ ਤੇ ਕਿੰਨੇ ਮਕਾਨ ਬਣ ਗਏ ਹਾਂਜੀ ਆ ਇੱਧਰ ਵਾਲੇ ਵੈਦਵਾਨਾਂ ਦੀ ਖੇਤ ਨਹੀਂ ਸੀ ਹਾਂਜੀ ਇਹਨਾਂ ਨੇ ਜ਼ਮੀਨ ਵੇਚਤੀ ਸੀ ਕਿਸੇ ਨੇ ਇਹਦੇ ਤੇ ਕਲੋਨੀ ਕੱਟਤੀ ਪੈਸਾ ਬਾਹਲਾ ਆ ਗਿਆ ਇਹਨਾਂ ਕੋਲੇ ਮੁੰਡੇ ਨਸ਼ੇ ਤੇ ਲੱਗ ਗਏ ਵੱਡੀਆਂ ਵੱਡੀਆਂ ਗੱਡੀਆਂ ਲੈ ਲਈਆਂ ਫੁਕਰਪੁਣੇ 'ਚ ਹੁਣ ਉਹਨਾਂ ਗੱਡੀਆਂ 'ਚ ਤੇਲ ਪਾਉਣ ਵਾਸਤੇ ਆਪ ਕਿਸੇ ਦੇ ਦਿਹਾੜੀ ਕਰਦੇ ਫਿਰਦੇ ਨੇ ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਵੀ ਜ਼ਮੀਨਾਂ ਵੇਚ ਵੇਚ ਕੇ ਲੋਕ ਸ਼ਹਿਰਾਂ ਵੱਲ ਕਿਉਂ ਭੱਜੀ ਜਾਂਦੇ ਨੇ ਓਏ ਪੈਸੇ ਦੇ ਮੱਤ ਮਾਰਤੀ ਲੋਕਾਂ ਦੀ ਇਹ ਜ਼ਹਿਰ ਕਿੰਨੇ ਹੀ ਪਿੰਡ ਨਿਕਲ ਗਿਆ ਹੋਰ ਪਤਾ ਨਹੀਂ ਕਿੰਨੇ ਕੁ ਨਿਕਲੂ ਕਿਤੇ ਤੁਸੀਂ ਤਾਂ ਨੀ ਕਿਸੇ ਤੋਂ ਬਿਆਨਾ ਫੜੀ ਬੈਠੇ ਕਿਹੜੇ ਓਏ ਕੌਣ ਹੈ ਇਸ ਜ਼ਮੀਨ ਦੇ ਮਾਲਕ ਨੇ ਅੱਛਾ ਓਏ ਰੁਕੋ ਆ ਕੀ ਕਰ ਰਹੇ ਹੋ ਮੇਰੀ ਜ਼ਮੀਨ ਤੇ ਕਬਜ਼ਾ ਕਰਨ ਲੱਗੇ ਹੋ ਕਬਜ਼ਾ ਨਹੀਂ ਜਨਾਬ ਮਿੰਟ ਹੀ ਕਰ ਰਹੇ ਹਾਂ ਕਾਦੀ ਮਿੰਟ ਤੇ ਹਾਈਵੇ ਕੱਢ ਰਹੇ ਹਾਂ ਜੀ ਤੁਹਾਡੀ ਜ਼ਮੀਨ 'ਚ ਐ ਕਿਵੇਂ ਨਿਕਲ ਜੂ ਤੇਰਾ ਹਾਈਵੇ ਮੇਰੀ ਜ਼ਮੀਨ 'ਚੋਂ ਪਿਓ ਦਾ ਰਾਜ ਹੈ ਪਿਓ ਦਾ ਨਹੀਂ ਸਰਕਾਰ ਦਾ ਰਾਜ ਹੈ ਜੀ ਸੁਣ ਓਏ ਮੇਰੀ ਜ਼ਮੀਨ ਹੈ ਪਹਿਲਾਂ ਮੈਥੋਂ ਪੁੱਛੋ ਸਰਕਾਰ ਸਾਲੀ ਲੱਗਦੀ ਹੈ ਸਾਲੀ ਦਾ ਤਾਂ ਪਤਾ ਨਹੀਂ ਜੀ ਉਹ ਸਰਕਾਰਾਂ 'ਚ ਕਿੱਦਾਂ ਸਾਲਾ ਜ਼ਰੂਰ ਹੁੰਦਾ ਉਹ ਤਾਇਆ ਸਰਕਾਰ ਪੁੱਛਦੀ ਨਹੀਂ ਹੁੰਦੀ ਦੱਸਦੀ ਹੁੰਦੀ ਆ ਆਪਣੇ ਗਵਰਨਮੈਂਟ ਹਾਂਜੀ ਤੁਸੀਂ ਮੈਨੂੰ ਐਂ ਦੱਸੋ ਵੀ ਜਿਹੜਾ ਤਾਏ ਦਾ ਬਾਹਣ ਤੁਹਾਡਾ ਹਾਈਵੇ ਤਾਏ ਦੇ ਬਾਹਣ ਦੇ ਵਿੱਚ ਦੀ ਛੁਕਦਾ ਜਾਊਗਾ ਜਮਾਂ ਹੀ ਵਿੱਚ ਦੀ ਤਾਇਆ ਉਹ ਤੂੰ ਤਾਂ ਪਾ ਲੁੱਟੀਆਂ ਤੇਰਾ ਤਾਂ ਲੱਗ ਗਿਆ ਦੋਨੇ ਪਾਸੇ ਫਰੰਟ ਗੱਪਾ ਕਿਹੜਿਆ ਜਾ ਮਰ ਜਾਏਗਾ ਮੈਥੋਂ ਇਹ ਦੋਨੇ ਪਾਸੇ ਕਿੰਨੀ ਕੁ ਬਚੂ ਜੀ ਜ਼ਮੀਨ ਉਹ 3 ਫੁੱਟ ਇੱਧਰ 3 ਫੁੱਟ ਇੱਧਰ ਚਲੋ ਗਮਲੇ ਰੱਖਣ ਜੋਗੀ ਤਾਂ ਬਚ ਗਈ ਜੀ ਗਮਲੇ ਆਹੋ ਜੀ ਹੁਣ 3 ਫੁੱਟ ਦੇ ਵਿੱਚ ਆਪਾਂ ਬਾਸਮਤੀ ਬੀਜਣੋਂ ਤਾਂ ਰਹੇ ਦਾਦੂ ਜੀ ਫੜਿਓ ਮੜਾ ਜਿਹਾ ਖੁੰਡਾ ਹੁਣ ਤੁਸੀਂ ਐਂ ਕਰਿਓ ਜਾਮਣਾ ਤੇ ਅਮਰੂਦ ਵੀ ਨਾ ਗਮਲੇ 'ਚ ਬੀਜ ਲਿਓ ਮੈਂ ਚੱਲਿਆ ਤਾਇਆ ਗੁੱਸਾ ਨਾ ਕਰ ਹੁਣ ਤੈਨੂੰ ਪਰਚੀਆਂ ਵੀ 2 ਕਟਾਉਣੀਆਂ ਪੈਣੀਆਂ ਤੇਰੇ ਕੰਨ ਤੇ ਥੱਪੜ ਵੀ 2 ਹੀ ਪੈਣਗੇ ਭੌਂਕੀ ਜਾਣਾ ਚੱਲੀ ਤਾਇਆ ਪੈਂਦਾ ਓਏ ਆਪਾਂ ਕਿਸੇ ਹੋਰ ਦੀ ਪਾ ਓਏ ਗਲਾਸਿਆਂ ਜੀ ਕਰੋ ਪੰਚਾਇਤ ਇਕੱਠੀ ਕਰਾਉਣਾ ਜੀ ਬਣਾਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਇੱਕ ਪਿੰਡ 'ਚ ਓਪਰਾ ਜਿਹਾ ਬੰਦਾ ਫਿਰਦਾ 5-6 ਵਾਰੀ ਮੇਰੇ ਕੋਲ ਆ ਗਿਆ ਕਹਿੰਦਾ ਪਿੰਡ ਦੇ ਵਿੱਚ ਇਕੱਠ ਰੱਖੋ ਮੇਰੇ ਤੋਂ ਭਾਈ ਵਾਰ ਵਾਰ ਸੂਚਨਾ ਨਹੀਂ ਹੁੰਦੀ ਤੁਸੀਂ ਪਿੰਡ ਦੀ ਭਾਈ ਦੇ ਵਿੱਚ ਸਾਰੇ ਨਗਰ ਨਿਵਾਸੀ ਪੂਰਾ ਇਕੱਠ ਨਹੀਂ ਹੈ ਤਾਂ ਤੁਸੀਂ ਜਿਹੜੀ ਵੀ ਗੱਲ ਕਰਨੀ ਇਹਨਾਂ ਨਾਲ ਹੀ ਕਰ ਲਓ ਇਕੱਠ ਨੂੰ ਆਪਾਂ ਕਿਹੜਾ ਜਗਰਾਤਾ ਕਰਾਉਣਾ ਕਿਤੇ ਇਹ ਵੀ ਨਾ ਚਲੇ ਜਾਣ ਉਹ ਇਹਨੂੰ ਕਹਿ ਸ਼ੁਰੂ ਕਰ ਲਵੇ ਬੰਦੇ ਨੇ ਪਰਚੀਆਂ ਪਰਚੀਆਂ ਵੀ ਕੱਟਣੀਆਂ ਹੁੰਦੀਆਂ ਢੀਠ ਲੱਗਦਾ ਮੈਨੂੰ ਹਾਂ ਦੇਖ ਲਓ ਮੱਥਾ ਜਿਹੜਾ ਟਿਕਣਾ ਇਹਨੂੰ ਪਿੰਡ ਵਾਲੇ ਤੀਵੀਆਂ ਨੂੰ ਵੀ ਸਰਪੰਚ ਬਣਾਉਣ ਲੱਗ ਗਏ ਪਿੰਡ ਵਾਲੇ ਕਾਹਨੂੰ ਗੌਰਮੈਂਟ ਨੇ ਪੰਗੇ ਪਾਏ ਹੋਏ ਨੇ ਇਹਨਾਂ ਨੂੰ ਵਿਸ਼ੇਸ਼ ਅਧਿਕਾਰ ਦੇ ਕੇ ਕੋਈ ਨਹੀਂ ਆ ਲੈਣ ਦੇ ਮੈਂ ਕੜ ਦਿੰਦੀ ਸਰਪੰਚੀ ਲੱਭਿਆ ਆ ਇਹਦੇ ਕੜਾਲ ਕੱਢੂ ਓਏ ਪੱਕਾ ਨਗਰ ਨਿਵਾਸੀਓ ਇਹ ਰੋਡ ਨਹੀਂ ਨਿਕਲ ਰਹੀ ਜ਼ਬਰਦਸਤੀ ਸਾਡੀਆਂ ਜ਼ਮੀਨਾਂ ਦੱਬੀਆਂ ਜਾ ਰਹੀਆਂ ਨੇ ਸਾਰੇ ਨਗਰ ਨਿਵਾਸੀ ਰਲ ਕੇ ਫੈਸਲਾ ਕਰ ਲਓ ਕਿ ਕਿਸੇ ਹਾਲਤ 'ਚ ਵੀ ਜ਼ਮੀਨ ਨਹੀਂ ਵੇਚਣੀ ਇਹ ਸਰਕਾਰ ਦੀ ਸਿਆਸਤ ਹੈ ਤੁਸੀਂ ਅਨਪੜ ਭੋਲੇ ਲੋਕ ਹੋ Nobody is innocent illiterate Dil Singh She is absolutely right I am PhD in English and still didn't have a job 350 ਰੁਪਏ ਦਿਹਾੜੀ ਪਿੱਛੇ ਚੌਂਕ 'ਚ ਖੜਿਆ ਰਹਿੰਦਾ ਸੀ ਅੱਜ ਵੇਖ ਵੇਚ ਕੇ ਜ਼ਮੀਨ ਨਾਲੇ ਕਰੀ ਦੀ ਆ ਪੋਲਿਟਿਕਸ ਤੇ ਨਾਲੇ ਲੈ ਲਈ ਗੱਡੀ ਆ ਨਛੱਤਰ ਸਿੰਘ ਨੂੰ ਦੇਖ ਲਓ ਕਰਜ਼ੇ ਤੋਂ ਤੰਗ ਆ ਕੇ ਫਾ ਲੈਣ ਨੂੰ ਫਿਰਦਾ ਸੀ ਜ਼ਮੀਨ ਵੇਚ ਕੇ ਪਹਿਲਾਂ ਲਾਇਆ ਕਰਜ਼ਾ
फिर नहीं कड़ी। ते जरनैल सिंह नू देख लो, एदी कुड़ी कोठा जिड्डी हो गई सी, दहेज करके ब्याह नहीं हुंदा सी, जमीन वेच के पहला ब्याही कुड़ी ते फिर नहीं कड़ी। मैनू मसले घट ते गड्डी ज्यादा सुन रही है। मैं ते कहंदा बन जानी चाहिए सड़कां, क्योंकि जिन्नियां इन्हां ने गड्डियां ले लिया चलनियां ते सड़कां ते ही है। क्यों ना वेचे जमीन, क्यों ना वेचिए? दसो। क्योंकि जमीन जट दी मां हुंदी है। अच्छा, जमीन जट दी मां हुंदी है, ता अपनी मां नूं केड़े प्यो दे आसे छड़ के गया सी कनेडा? दस तू बोल, हुण की मुंह च घुघनियां पै गईयां? चलो इहदा बकवास मारी जांदा, ओए जरूर बोलदा। चलो चलो, तुसी की लेना आपदी सकी मां नूं छड़ के? ओ रुको यार, ओ रुको पिंड वालो, मैं थोड़े फायदे वास्ते आया इत्थे, इहदियां गल्लां च ना आओ। लो जी, ਇਹਦਾ ਤਾਂ ਹੋ ਗਿਆ ਬਈ ਕੰਮ ਕਿਹੜਾ ਇੱਥੇ, ਪੰਡਾਲ ਖਾਲੀ ਹੋ ਗਿਆ। ਹੋਰ ਉਹ ਜਿੱਦਾਂ ਦਾ ਭਾਸ਼ਣ ਸੀਗਾ ਖਾਲੀ ਹੋਣਾ ਸੀ। ਹੁਣ ਤਾਂ ਇਹਨਾਂ ਨੂੰ ਵੀ ਗੱਡੀ ਬੁੱਕ ਕਰਾ ਲੈਣੀ ਚਾਹੀਦੀ ਹੈ। ਸਰਪੰਚ ਸਾਹਿਬ ਚੱਲੀਏ ਜਾਂ ਹੋਰ ਮਾਨ ਸਨਮਾਨ ਕਰਾਉਣਾ? ਮੇਰੇ ਹਿਸਾਬ ਨਾਲ ਤਾਂ ਬਹੁਤ ਹੋ ਗਿਆ। ਕੋਈ ਗੱਲ ਨਹੀਂ, ਪਿੰਡ ਵਾਲੇ ਮੇਰੇ ਨਾਲ ਨਾ ਸੀ, ਮੇਰੀ ਔਲਾਦ ਤਾਂ ਮੇਰੇ ਨਾਲ ਹੈ। ਹਿੱਲ ਗਿਆ ਸਾਡੇ। ਓਏ ਬਾਪੂ, ਜ਼ਮੀਨ ਵੇਚਦੀ ਰੋੜ ਨੰਗੀ, ਅੱਜ ਤੋਂ ਬਾਅਦ ਖੁਸ਼ੀ ਵਾਲੀ ਗੱਲ ਕਿਹੜੀ ਹੋ ਸਕਦੀ ਹੈ? ਖੁਸ਼ੀ? ਖੁਸ਼ੀ ਨੂੰ ਮੈਂ ਹੁਣ ਖੁਸਰੇ ਨੱਚਣ ਲਾ ਦਿਆਂ ਇੱਥੇ? ਸਾਡੀ ਜੱਦੀ ਪੁਸ਼ਤੀ ਜ਼ਮੀਨ ਵਿਕ ਰਹੀ ਹੈ, ਵਿਕ! ਵਾਹ, ਅੱਜ ਤੈਨੂੰ ਜ਼ਮੀਨ ਦਾ ਹੇਜ ਆ ਗਿਆ। ਉਦੇ ਨਹੀਂ ਸੀ ਆਉਂਦਾ ਜਿੱਦ ਇਹਨੂੰ ਵੇਚ ਕੇ ਕਨੇਡਾ ਭੱਜ ਗਿਆ ਸੀ। ਗੱਲਾਂ ਮਾਰਦਾ ਬੁੱਤੇ ਜਿੱਡਾ ਹੋ ਗਿਆ, ਪਿਓ ਨਾਲ ਗੱਲ ਕਰਨੀ ਨਹੀਂ ਆਈ, ਤੂੰ ਰਾਣੀ ਨਾਲ ਹੀ ਗੱਲ ਕਰਨੀ ਪਊ। ਪਰ ਬਾਪੂ ਜੀ, ਆਪਾਂ ਜ਼ਮੀਨ ਇੱਥੇ ਰੱਖ ਕੇ ਕਰਨਾ ਵੀ ਕੀ ਆ? ਜ਼ਮੀਨ ਵੇਚ ਕੇ ਘਰ ਦੀ ਕਿਸ਼ਤਾਂ, ਕਾਰਾਂ ਦੀ ਕਿਸ਼ਤਾਂ, ਟਰਾਲੇ ਦੀਆਂ ਕਿਸ਼ਤਾਂ, ਸਾਰੀਆਂ ਟੈਨਸ਼ਨ ਖਤਮ। ਬਚਦੇ ਪੈਸੇ ਨਾ ਖੋਲਾਂਗੇ ਤੁਹਾਡੇ ਲਈ ਪੰਜਾਬੀ ਟਬਾ। ਬੁੜੀ ਸੇਡਾ ਟਲਦੇ ਨਹੀਂ, ਮੰਜਵਾਓਗੇ ਭਾਂਡੇ? ਜਦੋਂ ਪਾਣੀ ਗਲਤੇ ਭਰਜੇ ਫਿਰ ਹਥਿਆਰ ਚੱਕਣਾ ਜਾਇਜ਼ ਹੈ। ਪਹਿਲਾਂ ਮਾਰੂੰਗਾ ਪਟਵਾਰੀ ਨੂੰ, ਫਿਰ ਵੱਢੂੰਗਾ ਹਾਈਵੇ ਦੀ ਨਿਸ਼ਾਨਦੇਹੀ ਕਰਨ ਵਾਲੇ ਨੂੰ, ਤੇ ਫਿਰ ਸਰਪੰਚਣੀ ਨੂੰ ਵੱਢ ਕੇ ਜਾਊਂਗਾ ਕਨੇਡਾ। ਓਏ ਗੁਲਾਬਿਆ, ਓਏ ਗੁਲਾਬਿਆ! ਕੀ ਹੋ ਗਿਆ ਸਰਦਾਰ ਜੀ? ਮੇਰਾ ਮਤਲਬ ਕੀ ਹੋ ਗਿਆ ਜੀ, ਹੁਣ ਮਾਰੋਗੇ ਕਿਸੇ ਨੂੰ? ਭੋਲਿਆ, ਮੈਂ ਕੀ ਮਾਰਨਾ ਕਿਸੇ ਨੂੰ, ਉਈ ਬਸ ਇੱਥੇ ਤੱਕ ਮਨ ਭਰਿਆ ਪਿਆ ਸੀ, ਚਾਰ ਲਲਕਾਰੇ ਮਾਰ ਕੇ ਮਨ ਹੌਲਾ ਕਰ ਲਿਆ। ਹੁਣ ਮੂੰਹ ਬੈ ਨਾਲ ਭਰਿਆ ਪਿਆ, ਅਗਨਾਥਾ ਫਿਰ ਦਾਤਣਾ ਵੱਢ ਕੇ ਲਿਆ। ਜੇ ਦਾਤਣੀ ਵਧਾਉਣੀ ਸੀ ਤਾਂ ਇੰਨਾ ਤਿੱਖਾ ਕਰਨ ਦੀ ਕੀ ਲੋੜ ਸੀ? ਹੈਲੋ, ਸਤਿ ਸ਼੍ਰੀ ਅਕਾਲ ਤਾਇਆ, ਪੈਰੀ ਪੈਣਾ ਭੋਲਾ ਬੋਲਦਾ ਕੈਨੇਡਾ ਤੋਂ। ਹਾਂ ਬੋਲ ਪੁੱਤ। ਤਾਇਓ, ਬਾਪੂ ਦਾ ਨਾ ਫੋਨ ਆਇਆ ਸੀ, ਉਹ ਕਹਿੰਦਾ ਸੀ ਵੀ ਜੇ ਅੱਜ ਕਿਸ਼ਤ ਨਾ ਭਰੀ ਨਾ ਤਾਂ ਬੈਂਕ ਵਾਲੇ ਸਾਡਾ ਟਰੈਕਟਰ ਲੈ ਜਾਣਗੇ। ਤਾਇਆ, ਐ ਕਿਵੇਂ ਲੈ ਜਾਣਗੇ ਟਰੈਕਟਰ? ਮੈਂ ਜ਼ਮੀਨ ਤੇ ਟਰੈਕਟਰ ਜਾਣ ਦਾ ਦੁੱਖ ਬਹੁਤ ਚੰਗੀ ਤਰ੍ਹਾਂ ਸਮਝਦਾ ਪੁੱਤ। ਅੱਛਾ ਤਾਇਆ, ਜੇ ਤੇ ਨਾਲ ਜੇ ਹੋ ਸਕਿਆ ਨਾ ਤਾਂ ਪੂਰੀ ਫੈਮਿਲੀ ਨੂੰ ਘਰੇ ਲੈ ਕੇ ਜਾਇਓ ਤਾਇਆ। ਘਰਦਿਆਂ ਨੂੰ ਹੌਸਲਾ ਹੋ ਜੂ, ਤੇ ਨਾਲੇ ਮੇਰੇ ਬੇਬੇ ਬਾਪੂ ਨੂੰ ਦੱਸਿਓ ਵੀ ਤੁਹਾਡਾ ਪੁੱਤ ਨਾ ਹੁਣ ਕਮਾਉਣ ਲੱਗ ਗਿਆ। ਚਿੰਤਾ ਨਾ ਕਰ, ਮੈਂ ਸਾਰੇ ਪਰਿਵਾਰ ਨੂੰ ਨਾਲ ਲੈ ਕੇ ਜਾਊਂਗਾ। ਅੱਛਾ, ਮੇਰੀ ਬੇਬੇ ਨੂੰ ਇਹ ਨਾ ਦੱਸਿਓ ਵੀ ਤੇਰਾ ਪੁੱਤ ਉੱਥੇ 18-18 ਘੰਟੇ ਕੰਮ ਕਰਦਾ, ਨਹੀਂ ਤਾਂ ਉਹ ਨਾ ਐਵੇਂ ਮੇਰਾ ਫਿਕਰ ਕਰੂ। ਨਾਲੇ ਇੱਕ ਗੱਲ ਹੋਰ ਤਾਇਆ, ਇਹ ਨਾ ਆਖੀ ਤਾਇਆ ਵੀ ਤੇਰਾ ਪੁੱਤ ਭੁੱਖਾ ਸੌਂਦਾ, ਤੁਹਾਨੂੰ ਪਤਾ ਹੀ ਆ ਵੀ ਭੋਲੇ ਦੀ ਮਾਂ ਨਾ ਭੋਲੀ ਆ। ਚੰਗਾ ਤਾਇਆ। ਚਾਰੇ ਪਾਸਿਓਂ ਜਾਨ ਕੜੱਕੀ 'ਚ ਫਸੀ ਪਈ ਹੈ, ਕੀ ਕਰੀਏ ਕੀ ਨਾ ਕਰੀਏ ਕੁਛ ਵੀ ਸਮਝ ਨਹੀਂ ਆਉਂਦਾ। ਚਾਰ ਛਿੱਲੜਾਂ ਪਿੱਛੇ ਪੁੱਤ ਨੂੰ ਬਾਹਰਲੇ ਮੁਲਕ ਭੇਜਣਾ ਪੈ ਗਿਆ,
की दसिए सरदार साहब, भोले नूं कनेडा भेजण लई तिन्नों किले गहने पाते सी, अज तक नहीं छुड़ा पाए। हुण तां ट्रैक्टर भी जी दा जंगाल बनिया पिया, पता नहीं किहड़े टाइम बैंक वाले आ जाण ते लै जाण। 5 सालां तों पुत दा मूंह नहीं देखिया, उत्तों जमीन विक रही है। बी जी, की लोड सी जमीन गहने रखे मुंडा बाहर भेजण दी? ये सारिया मुसीबतां तां तुसीं आप ही गल पाईआं होईआं ने। बिलकुल सही कह रही है। मैं दसदा, थोड़े कोल जिहड़ी जमीन रहेगी ना वेच दिओ, नाले थोड़ा करजा लै जू, जिहड़े उत्ते पैसे बच गए उहदा खोल लिओ ढाबा। शाबाश, मैथों तां भांडे मजवाउण लगे सी, घट्टो घट्ट इन्हां दी तां शर्म करो। भैणे, इन्हां नूं छड्ड, मेरी गल सुण। किधरे नहीं जांदा थोड़ा ट्रैक्टर? थोड़े पुत ने जिहड़ी दिन रात मेहनत की है ना, हाक पाई है उहदी। लो अपने पुत दी कमाई। भागां वाले हो तुसीं, जिन्हां दे घरे भोले वर्गा पुत है। तेरी मेरा रब्बा सुणदा, भोले वर्गा पुत परमात्मा सब नूं देवे। आ कौन है? ए ए जी, मेरा दूजा पुत है। एहो जिहा पुत परमात्मा किसे नूं ना देवे। ए ओही वाले वीर जी नहीं लगते? मैनूं वी ओही लगदा। ए तां उहदे वाली भैण लगदी है ओए। मैनूं लगदा तां लांभा लै के आ गया ओए। मैं तां इहनूं सियाणी समझदा सी, ए तां जमी नलायक निकली। हां पहला लत तोड़ते हुण लांभा लै के आ गए। अच्छा, पैसे नहीं डाले ने? देखी अपने धीए वर्गे साग पुत तो पैसे लगाउंदा। लिया दे दे बाबला, मैं संभाल लेना पैसे। हो दे दे। ओ एक पुत्तिया, जे तू ये पैसे लेके आना तो बैंक वाले ट्रैक्टर ले जाणगे। जे मैं पैसे ना दिते चिट्टे वाला मेरा बुलट ले जू। ਘਰ ਦੇ ਦਰਵਾਜ਼ੇ ਵੀ ਲਵਾਉਣੇ ਆ। ਮੈਂ ਬੁਲਟ ਦੇ ਲਾਈ ਵੀਲ ਵੀ ਪਵਾਉਣੇ ਆ। ਇੱਕ ਗੱਲ ਸੁਣ ਲੈ, ਤੇਰਾ ਬੁਲਟ ਵਿਕਦਾ ਵਿਕ ਜੇ ਪਰ ਮੈਂ ਟਰੈਕਟਰ ਵਿਕਣ ਨਹੀਂ ਦੇਣਾ। ਟਰੈਕਟਰ ਵਿਕਦਾ ਵਿਕ ਜੇ ਬੁਲਟ ਨਹੀਂ ਵਿਕਦਾ। ਜੇ ਟਰੈਕਟਰ ਵੇਚਦਾ ਤਾਂ ਤਵੀਆਂ ਬੁਲਟ ਮਗਰ ਪਾਏਗਾ। ਚੱਲ ਛੱਡ ਬਾਪੂ, ਸੋਚ ਨਾ, ਦੇ ਦੇ ਪੁੱਤ ਨੂੰ ਪੈਸੇ ਦੇ ਦੇ। ਉਹ ਤੂੰ ਪਰੇ ਮਰ ਬਾਤਾ
दे काग खा गए मेरी आटे दी चिड़ी एक दर्द दे गए ने हाय एक दर्द दे गए ने मेरी रूह खिड़ी खिड़ी नू समय दे काग खा गए मेरी आटे दी चिड़ी नू साजिशा दे रिश्ते शिकार हो गए दम तोड़ गईया सदरा सुफने बीमार हो गए लगदा है साजिशा दे रिश्ते शिकार हो गए दम तोड़ गईया सदरा सुफने बीमार हो हंस के कंधा दे रहे सबरा दी सब सीढ़ी नू एक दर्द दे गए ने हिम्मत भी नहीं रही एक दर्द दे गए ने मेरी रूह खिड़ी खिड़ी नू समय आदि काग खा गए मेरी आटे दी चिड़ी नू सुटिया किसने आके खेती का पाखिड़ी नू समय आदे काग खा गए मेरी आटे दी चिड़ी नू जमीन दे पेपर ने ते टिकट करा रहा है आपां वापस जा रहे हैं बापू जी हफ्ता हैगा ता है हाले रह पेंदे मसा ता आए हैं ਇੱਥੋਂ ਹੋਰ ਠੁਕਰਾਂ ਚਲੀਆਂ ਨਹੀਂ ਜਾਣੀਆਂ ਕਿਉਂਕਿ ਮੇਰੀ ਸੁਪਨੇ ਵਾਲੀ ਅੱਖ 'ਚ ਬਹੁਤੀਆਂ ਹੋ ਗਿਆ ਆਪਾਂ ਟਾਈਮ ਨਾਲ ਹੀ ਆ ਗਏ ਉਹ ਦੇਖ ਇਹ ਤੇ ਚੱਲੇ ਸੀ ਪਰਚੀ ਹੈ ਚਿੰਤਾ ਨਾ ਕਰ ਤਾਇਆ ਕਿੱਦਾਂ ਤਾਏ ਨੇ ਤਾਂ ਲੱਗਦਾ ਤਿਆਰੀਆਂ ਖਿੱਚ ਲਈਆਂ ਅਸੀਂ ਤਾਂ ਸੋਚਦੇ ਸੀ ਵੀ ਮੇਲੇ ਦਾ ਰਿਬਨ ਤਾਏ ਦੇ ਹੱਥੋਂ ਕਟਾਵਾਂਗੇ ਲੈ ਹੋਰ ਕੀ ਤਾਏ ਦੇ ਹੱਥਾਂ ਚੋਂ ਰਿਬਨ ਕੱਟਣ ਦੀ ਸਮਰੱਥਾ ਨਹੀਂ ਆਈ ਤਾਇਆ ਜਾਂਦੇ ਜਾਂਦੇ ਫਿਰ ਥੋੜਾ ਸੱਭਿਆਚਾਰ ਮੇਲੇ ਯੋਗਦਾਨ ਨਹੀਂ ਪਾ ਜਾਓ ਚੰਗਾ ਲੱਗੂਗਾ ਲੈ ਉਹ ਬੱਲੇ ਤਾਇਆ ਖੁਸ਼ ਕੀਤਾ
ताया इतना 11,000 दी आस लेके आए सी, तुसी तो बाबा पैसे देते, वैसे इन्ना के तोड़ा बनदा भी है पैसा। पैसे ने तो साडियां जमीरां ही मारती हैं। पैसा तो मैं बाहरों जाके होर भी भेज दूं, विरसा बचा के रखे अपना। ओ ताया विरसे की चिंता ना कर, तू आउंदी बारी थोड़े बुजुर्ग दे नाते मेला करा देना। गुलाब अज तो जिम्मेवारी तेरी। आसाम लवी कित्थे? लवी की लभदा बेटा? दादू मैं कुछ लभ रहा, तुसी चलो मैं 2 मिनट च आया। वो तो तेरे मम्मी पापा गड्डी च उड़ीक रहे ने, चलो बेटा। दादू मैं आना बस। ओ पुत सुनया नहीं तेनू? ओ इत्थे कुछ नहीं तेरा, की लभदा तू? दादू मैं किसी नू प्रॉमिस कीता, मैं कुछ लभ रहा। वो तेरा कुछ नहीं है ता की लभ रहा तू खसम, सुने नहीं तेनू? दादू तुसी चलो बस, मैं 2 मिनट च आया, मैं कुछ लभ रहा। मैं रेवटा मारना तेरे कन ते, की लभदा? जिद क्यों करदा, इत्थे कुछ नहीं तेरा। दादू मैं आटे दी चिड़ी लभ रहा। एक दर्द दे गए ने दादू, दर्द दे गए ने मेरी रूह खिड़ी खिड़ी मैं याद काग खा गए मेरी आटे दी तू तो उठ गई पुत्र याद काग खा गए उठ के गई कितने दादू तुसी मेरे नाल स्कूल जाया करो, इत्थे बैठे बोर नहीं होंदे, मैं कुछ खान नू ले आवा। ओ सच तुसी कुछ खांदे भी नहीं ना कुछ बोलदे। मम्मा तुसी तो कुछ बोलो, पापा तुसी कुछ बोलो। देखो मैं तुहाडे लिए नवा हाउस बनाया। दादू तुसी चुप क्यों, कुछ तो बोलो। दादू मेरे ना बोलो, दादू प्लीज बोलो। पापा तुसी बोलो, मम्मा तुसी बोलो ना, मेरा गल्ला करन नु दिल करदा, मेरे कल्ले दा जी नहीं लगदा। मम्मा प्लीज।
मेरा पुत टॉयज नाल नहीं खेडना पुत पापा खेडन गए सिर नाल ठीक है मेरा बच्चा पुत पापा गंदे है ना नहीं गंदे है पुत पापा सैफी सैफी गल सुन सैफी तू मेरे ना गल क्यों नहीं करती मैनू ना बुला मैं तेरे नाल गुस्से आ गुस्से का तू क्योंकि तू मेरे लिए आटे दी चिड़ी नहीं लेके आया ओ था उड़ के गई किथे पता नहीं किते नहीं उड़ी अपने नाल ही उड़ के विदेशां च आ गई सी पर आपां ही इहनूं महंगे खिडौणियां दे चक्कर च भुल गए सी आ लो आटे दी चिड़ी आटे दी चिड़ी चल सैफी साम के सुट ना दियो नहीं सुटता मम्मी ना दिए इन्ना मसूमा नूं झूठियां कहानियां ना सुना झूठियां कहानियां सच च बदल सकदियां ने जे आप अपनी जिम्मेवारियां तो ना भजिए बापू जी ये टाइम भजन का नहीं संभालन का है नाले बापू जी जे पैसे दे के सभ्याचार बचता तो अपना सभ्याचार दुनिया का सब तो अमीर सभ्याचार होना सी नाले कुछ जिम्मेवारियां आपां अपने मोढ़ियां ते आप चकनिया पैनिया एडे वड्डे मुल्क नूं आपां कल्ले किवें सुधार लांगे जे आपां मुल्क नहीं सुधार सकते तो अपना पिंड तां सुधार सकते हैं ना जे अज आपां अपने घरां नूं ना संभालिया तां चुल्हियां च का उग जाणगे ते जिहड़े बचे पिंड आ ओह खंडर बन जाणगे मतलब मतलब आपां फिर पंजाब जा रहे हैं जी ओ बल्ले ओ थोड़े ओए जायदा तां तुसीं पास ही बना लिया लगता बई पहले टैची अजे खुले नहीं दूजे फिर बन ले बाले सियाणे हो पिंड जाके अपना पिंड सुधार लो सानू खिच खिच भेजो सैल्फियां ते साडा सीना सड़े ऐ हुण दिंदे आ क्यों निशा ओ तैयार तैयार होण नूं की आ भाभी दा पहले प्रिंट बनी करदी ओ भरा रहण दे प्रिंट दा पहला ही मसा डंग कढ़िया मैं जे सारे जाने आपो अपना पिंड सुधार लैण ना पंजाब फिर सोने दी चिड़ी बन जूगा डैडी जी हो जाओ तैयार चलिए इंडिया है वे किवें चलिए मेरा वो कम तो कीता नहीं किहड़ा कम ओही ओही किहड़ा यार जेड़ा तू कहता सी मैं कुछ नहीं किया ओहो खुरकुंदी है ना के जाना है ना के ता चिड़ी पे जजू ओ तू कहता सी के सफर लम्मा है चिड़ी थक जू मेरी मसाज तो विच ही रह गई ना महाराजा दलीप सिंह लगे आ पौन लंदन तो चल लामा खबर बदन दी मैं जेड़ा हो गया गैर हवाले धरती पंजाब दी ते सिरजना सुरग लग के मूरे रणजीत सिंह दे मैं सुपने करने हैं सब पूरे झांजर खुशियां दी हुण झांजर खुशियां दी हुण झांजर खुशियां दी सणक दी दिसणी है हर पासे मैनू दिसण चेहरिया ते चार चुफेरे हासे हासे नचण मुटियारा भी गाव ਗੱਭਰੂ ਹੋ ਦੂਰੇ ਰਣਜੀਤ ਸਿਉਂ ਦੇ ਮੈਂ ਸੁਪਨੇ ਕਰਨੇ ਹੈ ਸਭ ਪੂਰੇ ਰਣਜੀਤ ਸਿਉਂ ਦੇ ਮੈਂ ਸੁਪਨੇ
9000 ਘੱਟ ਹੈ ਜੀ। ਓ ਜੀ ਚੱਲ ਗਏ। ਚੱਲਣ ਨੂੰ ਨੋਟਾ ਦੇ ਟਾਇਰ ਲੱਗੇ ਹੋਏ ਸੀ। ਓਏ ਠੇਕੇ ਟੁੱਟੇ ਸੀ ਸਮਝੋ ਜੀ। ਕਰਨੇ ਖਤਮ ਸਾਰੇ ਕਰਨੇ ਖਤਮ ਸਾਰੇ ਯਾਰਾ ਸਮਝ ਗਏ। ਕਰਨੇ ਖਤਮ ਸਾਰੇ ਜਾਤਾਂ ਪਾਤਾਂ ਦੇ ਸਭ ਰੌਲੇ ਕਰ ਜਾਂਦੇ ਬੋਝ ਲਾ ਕੇ ਹੋ ਜਾਣ ਲੋਕ ਫੁੱਲਾਂ। ਸੁਪਨੇ ਕਰਨੇ ਹੈ ਸਭ ਪੂਰੇ।